और दुनिया के हर कोने विच बैठे सारे ही सत्कारयोग पंजाबियों नूं मेरे वल्लों जानी कि तुहाडे अपने दोस्त ते होस्ट गुरजीत सिंह वल्लों रेडियो चन्न परदेसी दे वेड़े दे विच तुहाडा सारयां दा एक बार फिर तो स्वागत किया जाता जी। जी आया आखा जाता ते नाल नाल सारयां नूं प्यार भरी सत श्री अकाल आदाब ते नमस्कार आखदे आं ते हाजरां जी तुहाडा अपना प्रोग्राम लैके शो गुरजीत दा। हर रोज की तरह जी सब तो पहला चलते हैं अज के दिन जानी कि जिमें अज तुहानू पता है 21 जुलाई सन 2021। चलदे सब तो पहला अज के पिछोकड़ इतिहास वाल मारदिया एक झाती ए सी अज के पिछोकड़ इतिहास वाल झाती ते हुण गल करदे आ अज के शो की गलबात। जिमें कि तुहानू पता है भी अज दिन बुधवार ते साडे नाल सांझ पांदे ने जी वख वख विषयां दे उत्ते ज्ञान रखण दे विच माहर नरेंद्र कुमार बसी जी। कहिंदे जी असी बचपन भी शुरू कर लिया सी गल्लबात दे विच, उस तों बाद जवानी दे विच पहुंच गए, जवानी तों बाद फिर बुढ़ापे च, पर हुण कहिंदे ने सानू अपने फर्जां दी जरूरत है ते अज उन्हीं फर्जां दी गल्लबात करन वास्ते साडे फर्ज की हन जा असी किन्ना किन्ना फर्जा नूं निभाउन्या, इन्हां सारियां गल्लां दे उत्ते विषय दे उत्ते गल्लबात करन वास्ते साडे नाल सांझ पाणगे नरेंद्र कुमार बसी जी। ते जेकर तुसी भी सांझ पाणी चाहुंदे हो तां गल्लबात करन वास्ते नंबर ने जी यूनाइटेड स्टेट तों 8156760004, कैलिफोर्निया 5595121128, वैनकूवर 7788196383, ऑस्ट्रेलिया 03901344119, हांगकांग 8170013 6, यूनाइटेड किंगडम 3287 2145, यूके 3309981109, भारत का नंबर है जी 9888909139। इन्ह नंबर अज साझ पा सकते हो साडे फर्ज विषय के उत्ते गलबात करने वास्ते नरेंद्र कुमार बसी जी दे नाल। तुसी इस वक्त बने हुए हो रेडियो चन्न परदेसी ते, ते मैं नरेंद्र जी नूं तुहाडे रूबरू करदा। तुसी सुनो एक गीत, फिर करदे आ अज दे विषय दे उत्ते गलबात। बिल्कुल जी, कहंदे ने पैसा जिमें नचाई जांदा दुनिया नची जांदी आ। वाकई दुनिया अज पैसे दे उत्ते नचदी देखण नूं अक्सर मिलदी आ, पर किते ना किते कहंदे ने उस पैसे दी दौड़ दे विच असी अपनी जिंदगी दे नाल सब तो अहम विशा यानी कि असी अपने फर्जा नूं उस पैसे दी अहमियत दे विच भुल दित्ते दा नहीं जा रहे, जां फिर असी उस फर्ज नूं किन्ना कि निभा रहे आ। इन्हां गल्लां दे वास्ते सारी विषय दे उत्ते गल्लबात करन वास्ते साडे नाल सांझ पाण वास्ते नरेंद्र कुमार बसी जी जुड़ चुके ने, जो अक्सर साडे नाल रेडियो चन्न परदेसी दे माध्यम राही वख-वख विषयां दे उत्ते बहुत वधिया टिप्पणी करदे ने ते बहुत वधिया विचार वटांदरा करदे ने। ते अज साडे नाल सांझ पाण वास्ते नरेंद्र जी साडे नाल जुड़ चुके ने जी। स्वागत है नरेंद्र कुमार जी तुहाडा रेडियो चन्न परदेसी दे विच। बहुत बहुत धन्यवाद गुरजीत जी, धन्यवाद रेडियो चन्न परदेसी और बहुत बहुत धन्यवाद रेडियो चन्न परदेसी के श्रोतियां दा जी। तो सर जेकर गल करिए जी अज बड़ा अहम विषय, मैं पहले ही सारे श्रोतियां नूं दस के आया जी वी असी बचपन दी भी गल कर ली, फिर जवानी दी ते फिर उस तों बाद बुढ़ापे दी, पर हुण इन्हां तिन्हां पड़ावां चों निकल के सब तो अहम विषय जिहड़ा बनदा उह साडे फर्ज, असी किन्ने का अपने फर्जा नूं निभा रहे हां जां असी किन्ना किन्ना तों भजदे हां। ते गल गात है जी कि फर्जा दी फिर शुरुआत कदों ते कित्थों हुंदी है। देखो जदों साडा जन्म हुंदा है
ਉਥੋਂ ਹੀ ਸ਼ੁਰੂ ਹੋ ਜਾਂਦੀਆਂ ਜਿੰਮੇਵਾਰੀਆਂ। ਬਿਲਕੁਲ ਜੀ, ਸਾਡਾ ਜਨਮ ਹੋਇਆ ਤਾਂ ਮਾਤਾ ਪਿਤਾ ਦੀ ਜਿੰਮੇਵਾਰੀ ਸ਼ੁਰੂ ਹੋ ਗਈ, ਹਾਂਜੀ, ਘਰ ਦੇ ਬਜ਼ੁਰਗਾਂ ਦੀ ਜਿੰਮੇਵਾਰੀ ਜ਼ਿਆਦਾ ਸ਼ੁਰੂ ਹੋ ਗਈ। ਉਹ ਜਿੰਮੇਵਾਰੀਆਂ ਟਪਾਉਂਦੇ ਹੋਏ ਲੰਘਦੇ ਹੋਏ ਅਸੀਂ ਪਾਰ ਕਰਦੇ ਹੋਏ ਫਿਰ ਅਸੀਂ ਆਪ ਜਿੰਮੇਵਾਰੀ ਚ ਵੀ ਆ ਜਾਂਦੇ ਹਾਂ। ਬਿਲਕੁਲ ਜੀ, ਇੱਕ ਔਲਾਦ ਦੇ ਤੌਰ ਤੇ ਵੀ ਸਾਡੀਆਂ ਬੜੀਆਂ ਜਿੰਮੇਵਾਰੀਆਂ, ਬੇਟੀ ਏ ਜੀ ਮਾਤਾ ਪਿਤਾ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਆਪਣੇ ਰਿਸ਼ਤਿਆਂ ਦੇ ਪ੍ਰਤੀ ਔਰ ਦੇਸ਼ ਦੇ ਪੱਕੇ ਤੌਰ ਤੇ। ਤੁਸੀਂ ਕੋਈ ਫੀਲਡ ਲੈ ਲੋ ਗੁਰਜੀਤ ਜੀ, ਜਿੰਮੇਵਾਰੀ ਤਾਂ ਹੈ ਹੀ ਹੈ, ਠੀਕ ਹੈ ਜੀ, ਤੁਹਾਡਾ ਕੰਮ ਦਾ ਜਿਹੜਾ ਸਥਾਨ ਹੈ ਤੇ ਉੱਥੇ ਤੁਹਾਡੀ ਅਲੱਗ ਤਰ੍ਹਾਂ ਦੀ ਜਿੰਮੇਵਾਰੀ ਹੈ, ਉੱਪਰ ਕਮਾਂਡ ਵੀ ਹੈ ਤੇ ਤੁਹਾਡੇ ਥੱਲੇ ਵੀ ਕੰਮ ਕਰ ਰਹੇ ਜੀ, ਹੁਣ ਉੱਥੇ ਤੁਹਾਡੀ ਕਮਾਂਡ ਹੈ। ਸੋ ਜਿੰਮੇਵਾਰੀ ਜਿਹੜੀ ਹੈ ਨਾ ਫਰਜ਼, ਇਹ ਤਾਂ ਐਟ ਲਾਰਜ ਹੈ ਬਹੁਤ ਜ਼ਿਆਦਾ। ਹਾਂ, ਤੇ ਜੇ ਅਸੀਂ ਚੱਲੀਏ ਇੱਕ ਡਿਕਸ਼ਨਰੀ, ਅੰਗਰੇਜ਼ੀ ਦੀ ਡਿਕਸ਼ਨਰੀ ਨੂੰ ਲਈਏ, ਹਾਂਜੀ, ਤਾਂ ਰਿਸਪੋਂਸੀਬਿਲਟੀ ਰਾਈਟਸ ਤੋਂ ਪਹਿਲਾਂ ਆ ਜਾਂਦੀ। ਹਾਂ ਬਿਲਕੁਲ ਜੀ, ਹੱਕ ਬਚਣ ਦੇ ਪਹਿਲਾਂ ਜਿੰਮੇਵਾਰੀ ਆਉਂਦੀ, ਰਿਸਪੋਂਸੀਬਿਲਟੀ ਸਾਡੀਆਂ ਜਿੰਮੇਵਾਰੀਆਂ। ਬਿਲਕੁਲ ਜੀ, ਕਹਿੰਦੇ ਨੇ ਜਿਵੇਂ ਜਿੰਮੇਵਾਰੀ ਦੀ ਗੱਲ ਕੀਤੀ ਹੈ ਤਾਂ ਜਿੰਮੇਵਾਰੀ ਹੈ ਜੀ ਵੀ ਸਾਡਾ ਵੀ ਫਰਜ਼ ਬਣਦਾ ਜਾਂ ਸਾਡੀ ਵੀ ਜਿੰਮੇਵਾਰੀ ਬਣਦੀ ਹੈ ਕਿ ਅਸੀਂ ਰੇਡੀਓ ਚੰਨ ਪਰਦੇਸੀ ਦੇ ਸਰੋਤਿਆਂ ਵਾਸਤੇ ਵੱਖ ਵੱਖ ਵਿਸ਼ਿਆਂ ਦੇ ਉੱਤੇ ਵੱਖ ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਕਰੀਏ, ਉਹਨਾਂ ਨੂੰ ਚੰਗੀ ਰਹਿ ਦੇਈਏ, ਕਿੰਨੀ ਵੱਡੀ ਜਿੰਮੇਵਾਰੀ ਹੈ ਤੁਹਾਡੀ। ਤੇ ਉਸੇ ਤਰ੍ਹਾਂ ਹੀ ਜੀ ਸਾਡੇ ਸਰੋਤਿਆਂ ਦਾ ਵੀ ਫਰਜ਼, ਉਹ ਵੀ ਆਪਣਾ ਨਿਭਾ ਰਹੇ ਨੇ ਕਿ ਉਹ ਅਕਸਰ ਹਰ ਇੱਕ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਹਰ ਇੱਕ ਪ੍ਰੋਗਰਾਮ ਦੇ ਵਿੱਚ ਸਾਂਝ ਪਾਉਂਦੇ ਨੇ। ਬਿਲਕੁਲ ਬਿਲਕੁਲ ਬਿਲਕੁਲ, ਔਰ ਹਾਲਾਂਕਿ ਸਾਡੇ ਦੇਸ਼ ਚ ਤਾਂ ਇਸ ਵੇਲੇ ਰਾਤ ਦਾ ਵਕਤ ਹੈ ਤੇ ਯੂਰਪ ਦੇ ਵਿੱਚ ਦਿਨ ਦਾ ਵੇਲਾ ਔਰ ਕੰਮ ਦਾ ਵੇਲਾ, ਫਿਰ ਵੀ ਉਹ ਚੈਨ ਪਰਦੇਸੀ ਨਾਲ ਇੱਕ ਜਿੰਮੇਵਾਰੀ ਨਾਲ ਜੁੜਦੇ ਆ, ਅਲੱਗ ਅਲੱਗ ਵਿਸ਼ਿਆਂ ਨੂੰ ਸੁਣਦੇ ਆ, ਘੁਕਦੇ ਆ, ਗੱਲ ਕਰਦੇ, ਆਪਣੇ ਵਿਚਾਰ ਵੀ ਸਾਂਝੇ ਕਰਦੇ ਆ। ਬਿਲਕੁਲ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ। ਤੇ ਨਾਲ ਨਾਲ ਜੀ ਇੱਕ ਸਰੋਤੇ ਜਾਨੀ ਕਿ ਐਡਵੋਕੇਟ ਹਰਮੇਲਪ੍ਰੀਤ ਸਿੰਘ ਜੀ ਨੇ ਨਰਿੰਦਰ ਕੁਮਾਰ ਬਸੀ ਜੀ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਖਿਆ ਜੀ। ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀਰ ਜੀ ਨੂੰ, ਧੰਨਵਾਦ। ਤੇ ਬਿਲਕੁਲ ਜੀ, ਅੱਜ ਮੈਨੂੰ ਲੱਗਦਾ ਹਰਮੇਲ ਢਿੱਲੋਂ ਜੀ ਆਪਣੇ ਪ੍ਰੋਗਰਾਮ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰੀ ਮੈਸੇਜ ਕਰ ਰਹੇ ਨੇ ਤੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਨਾਲ ਬਹੁਤ ਬਹੁਤ ਧੰਨਵਾਦ ਜੀ। ਤੇ ਗੱਲਬਾਤ ਹੈ ਜੀ ਫਿਰ ਅੱਗੇ ਕਰੀਏ, ਤੁਸੀਂ ਗੱਲ ਕੀਤੀ ਹੈ ਵੀ ਫਰਜ਼ਾਂ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਸਟਾਰਟਿੰਗ ਹੁੰਦੀ ਹੈ ਬਚਪਨ ਤੋਂ, ਮਾਂ ਬਾਪ ਦੀਆਂ ਪਹਿਲੀਆਂ ਜਿੰਮੇਵਾਰੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਮਾਂ ਬਾਪ ਦੀਆਂ ਆਪਣੀਆਂ ਜਿੰਮੇਵਾਰੀਆਂ ਹੁੰਦੀਆਂ ਨੇ ਫਿਰ ਉਹ ਫਰਜ਼ ਨਿਭਾਉਂਦੇ ਸਾਰੀ ਉਮਰ ਆਪਣਾ ਕਿੱਦਾਂ ਦਾ ਸਮਾਂ ਬਤੀਤ ਕਰਦੇ ਨੇ? ਦੇਖੋ ਜਿੰਮੇਵਾਰੀਆਂ ਨੂੰ ਡਿਫਾਈਨ ਕਰਨਾ ਹੋਵੇ ਨਾ ਤਾਂ ਬੜੀ ਵਾਸਟ ਫੀਲਡ ਹੈ, ਠੀਕ ਹੈ ਨਾ, ਦੁਨੀਆ ਦੇ ਇੱਕ ਕੋਨੇ ਤੋਂ ਲੈ ਕੇ ਦੂਜੇ ਕੋਨੇ ਤੱਕ ਐਡੀ ਵੱਡੀ ਫੀਲਡ ਹੈ ਜਿੰਮੇਵਾਰੀਆਂ ਦੀ। ਤੁਸੀਂ ਕਿੱਥੇ ਹੋ, ਕਿਵੇਂ ਹੋ, ਕਰਦੇ ਹੋ, ਤੇ ਅੱਗੇ ਕੰਮ ਕਿੱਦਾਂ ਕਰਦੇ ਹੋ ਤੇ ਅੱਗੇ ਕੰਮ ਕਿੱਦਾਂ ਕਰਾਉਣਾ? ਬਿਲਕੁਲ ਜੀ, ਅਕਸਰ ਅਸੀਂ ਇਹ ਗੱਲ ਜ਼ਰੂਰ ਸੁਣਦੇ, ਕਹਿੰਦੇ ਯਾਰ ਕੰਮ ਕਰਨਾ ਜ਼ਿਆਦਾ ਸੌਖਾ, ਕੰਮ ਲੈਣਾ ਬੜਾ ਔਖਾ ਹੈ। ਠੀਕ ਹੈ ਜੀ, ਕਈ ਵਾਰੀ ਸਾਡੀ ਲਾਈਫ ਚ ਅਸੀਂ ਇਸ ਚੀਜ਼ ਨੂੰ ਵੀ ਸੁਣਿਆ ਔਰ ਐਕਸਪੀਰੀਅੰਸ ਵੀ ਕਰਦੇ ਹਾਂ। ਹਾਂਜੀ, ਤਾਂ ਮੈਂ ਤਾਂ ਜਨਮ ਤੋਂ ਸ਼ੁਰੂ ਕੀਤਾ, ਜਨਮ ਹੋਇਆ ਬੱਚੇ ਤੇ ਮਾਤਾ ਪਿਤਾ ਨੇ ਸਾਨੂੰ ਸਾਂਭੇ, ਆਪਣੀ ਜਿੰਮੇਵਾਰੀ ਨਿਭਾਈ, ਪੂਰੀ ਨਿਭਾਈ, ਠੀਕ ਹੈ ਜੀ, ਪੂਰੇ ਤੌਰ ਤੇ ਸਾਡਾ ਪਾਲਣ ਪੋਸ਼ਣ, ਸਾਡੀ ਪੜ੍ਹਾਈ ਲਿਖਾਈ ਉਹਨਾਂ ਨੇ ਕਦਮ ਪਿੱਛੇ ਨਹੀਂ ਕੀਤਾ, ਠੀਕ ਹੈ ਜੀ, ਮਗਰ ਦੌਰ ਬੜਾ ਮਟੀਰੀਅਲਿਸਟਿਕ ਆ ਗਿਆ, ਏਡਾ ਜ਼ਬਰਦਸਤ ਮਟੀਰੀਅਲਿਸਟਿਕ ਹੈ, ਔਲਾਦ ਹੀ ਮਾਂ ਪਿਓ ਦੇ ਖਿਲਾਫ਼ ਅਦਾਲਤਾਂ ਚ ਖੜੀ ਹੋ ਗਈ, ਇਸ ਵਾਸਤੇ ਪੈਸੇ ਵਾਸਤੇ, ਠੀਕ ਹੈ ਜੀ, ਜਾਇਦਾਦ ਵਾਸਤੇ, ਬਿਲਕੁਲ ਜੀ, ਇਹ ਗਲਤ ਪ੍ਰਥਾ ਹੈ। ਮਾਤਾ ਪਿਤਾ ਜਿੰਨੀ ਮਿਹਨਤ ਨਾਲ, ਦੇਖੋ ਮਾਂ ਹਰ ਦੌਰ ਚੋਂ ਆਪਣੀ ਔਲਾਦ ਲਈ ਕਸ ਜਾਂਦੀ ਹੈ, ਠੀਕ ਹੈ ਜੀ, ਪਿਤਾ ਮੋਢਿਆਂ ਤੇ ਚੱਕਦਾ ਆਪਣੀ ਔਲਾਦ ਨੂੰ, ਇਸ ਲਈ ਚੱਕਦਾ ਵੀ ਜਿੱਥੋਂ ਤੱਕ ਮੈਂ ਦੇਖਦਾ ਮੇਰੇ ਤੋਂ ਜ਼ਿਆਦਾ ਦੂਰਦਰਸ਼ੀ ਬਣੇ ਮੇਰੀ ਔਲਾਦ, ਠੀਕ ਹੈ ਜੀ, ਜਿੰਨੀ ਗੱਲ
ਆਪਾਂ ਸੌਖੇ ਤਰੀਕੇ ਨਾਲ ਕਰ ਲੈਂਦੇ ਹਾਂ ਨਾ, ਹਾਂਜੀ ਇੰਨੇ ਸੌਖੇ ਤਰੀਕੇ ਹੈ ਨੀ, ਬਿਲਕੁਲ ਕਰ ਲਈ ਕੁਛ ਸਕਿੰਟਾਂ ਚ ਕਰ ਲਈ। ਮਾਤਾ ਪਿਤਾ ਆਪਣਾ ਸਾਰਾ ਮਿਹਨਤ ਆਪਣਾ ਪੈਸਾ ਆਪਣੀ ਔਲਾਦ ਤੇ ਲਾਉਂਦੇ ਹੈ, ਉਹਨਾਂ ਨੂੰ ਇੱਕ ਬਹੁਤ ਕਾਬਿਲ ਇਨਸਾਨ ਬਣਾਉਂਦਾ। ਬਿਲਕੁਲ ਜੀ, ਪੜ੍ਹ ਲਿਖ ਕੇ ਅਫਸਰ ਤਾਂ ਤੁਸੀਂ ਬਣ ਜਾਓਗੇ, ਕਾਬਿਲ ਤਾਂ ਬਣ ਜਾਓਗੇ, ਕੰਮ ਕਰ ਲਓਗੇ, ਕੰਮ ਮਿਲ ਵੀ ਜਾਏਗਾ, ਕੰਮ ਵੀ ਕਰੋਗੇ, ਵਪਾਰ ਕਰੋ ਜਾਂ ਕੋਈ ਨੌਕਰੀ ਕਰੋ, ਇਹ ਇੱਕ ਅਲੱਗ ਵਿਸ਼ਾ ਹੈ, ਮਗਰ ਜਿੰਮੇਵਾਰੀ ਤੋਂ ਤੁਸੀਂ ਪਰੇ ਨਹੀਂ ਹੋ ਸਕਦੇ। ਅਸੀਂ ਛੋਟੇ ਛੋਟੇ ਝਗੜਿਆਂ ਪਿੱਛੇ, ਮੰਨ ਲਓ ਦੋ ਬੱਚੇ ਹੈ, ਹਾਂਜੀ ਮਾਤਾ ਪਿਤਾ ਨੇ ਇੱਕ ਨੂੰ 60 ਦੇ ਤੇ ਇੱਕ ਨੂੰ 40 ਦੇ ਦਿੱਤਾ ਹਿੱਸਾ, ਠੀਕ ਹੈ ਜੀ, ਨਵਾਂ ਰੌਲਾ ਪੈ ਗਿਆ। ਬਿਲਕੁਲ ਜੀ, ਕਿਉਂਕਿ ਅਸੀਂ ਹੋ ਗਏ ਮਟੀਰੀਅਲਿਸਟਿਕ। ਹਾਂਜੀ, ਹਾਲਾਂਕਿ ਆਪਣੀ ਪਰੰਪਰਾ ਚ ਦੇਖਣ ਚ ਆਉਂਦਾ ਵੀ ਜਿਹੜਾ ਵੱਡਾ ਨਾ ਉਹ ਕਹਿੰਦਾ ਵੀ ਜੀ ਛੋਟੇ ਨੂੰ ਜ਼ਿਆਦਾ ਦਿਓ ਮੇਰੇ ਕੋਲ, ਠੀਕ ਹੈ ਜੀ, ਮਗਰ ਕਿਤੇ ਨਾ ਕਿਤੇ ਗੜਬੜ ਸੋਚ ਦੀ, ਵਾਤਾਵਰਨ ਦੀ, ਇਨਸਾਨੀਅਤ ਤੋਂ ਪਰੇ ਹੋ ਜਾਣਾ, ਇਹ ਫਿਰ ਸਮੱਸਿਆ ਆ ਜਾਂਦੀ। ਸਾਡੇ ਵੀ ਜਿਹੜੇ ਸੋਚਣ ਵਾਲੇ ਖੇਤਰ ਨੇ ਨਾ, ਹਾਂਜੀ, ਆਪਣੇ ਪ੍ਰਤੀ ਸਾਡੀ ਜ਼ਿੰਮੇਵਾਰੀ, ਪਰਿਵਾਰ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ, ਜਿਹੜੀਆਂ ਨੇ ਨਾ ਇੱਥੋਂ ਚੀਜ਼ਾਂ ਚੱਲ। ਬਿਲਕੁਲ ਜੀ, ਕਈ ਬੜੇ ਸਿੱਖ ਜਿਹੜੇ ਹੋਏ ਨੇ ਉਹਨਾਂ ਨੇ ਬੜੇ ਸਾਫ਼ ਸ਼ਬਦਾਂ ਚ ਇੱਕ ਗੱਲ ਸਮਝ ਪਾਈ ਹੈ, ਹਾਂਜੀ, ਇਨਸਾਨ ਨੂੰ ਨਾ ਇੱਕ ਬੈਲੈਂਸ ਲਾਈਫ ਜੀਣੀ ਚਾਹੀਦੀ ਹੈ। ਕੁਛ ਪੜ੍ਹੇ, ਕੁਛ ਸਿੱਖੇ, ਕੁਛ ਉਹ ਆਪਣੇ ਜੀਵਨ ਦਾ ਨਕਸ਼ਾ ਬਣਾਵੇ, ਉਤਸਵ ਦੇ ਗੀਤ ਗਾਵੇ, ਉਹਨਾਂ ਚ ਨੱਚੇ, ਔਰ ਹਰ ਰੋਜ਼। ਬਿਲਕੁਲ ਜੀ, ਦੇਖੋ ਅਸੀਂ ਹਰ ਪਲ ਦਾ ਛੋਟੇ ਤੋਂ ਛੋਟਾ ਹਿੱਸਾ ਵੀ ਕਿਸੇ ਨੂੰ ਇੰਜੋਏ ਕਰਦੇ ਹਾਂ, ਠੀਕ ਹੈ ਜੀ। ਜੀਵਨ ਚ ਸਮੱਸਿਆਵਾਂ ਆਉਂਦੀਆਂ, ਅਸੀਂ ਉਹਨੂੰ ਜ਼ਿੰਮੇਵਾਰੀ ਨਾਲ ਨਿਪਟਾਉਂਦੇ ਹਾਂ, ਹਰ ਇਨਸਾਨ ਨਿਪਟਾਉਂਦਾ। ਹਾਂਜੀ, ਤੇ ਜ਼ਿੰਮੇਵਾਰੀ ਨਿਪਟਾ ਕੇ ਤੁਸੀਂ ਖੁਸ਼ੀ ਦਾ ਦਰਵਾਜ਼ਾ ਖੋਲ ਲੈਂਦੇ ਹੋ। ਹਾਂਜੀ, ਕਹਿੰਦੇ ਨੇ ਯਾਰ ਇਹ ਤਾਂ ਕੰਮ ਕਰਨਾ ਹੀ ਪੈਣਾ, ਹੁਣ ਤੂੰ ਹੱਸ ਕੇ ਕਰ ਤੇ ਚਾਹੇ ਰੋ ਕੇ ਕਰ। ਸਹੀ ਗੱਲ, ਅਕਸਰ ਕਈ ਵਾਰੀ ਤੁਸੀਂ ਵੀ ਇਹ ਸੁਣਿਆ ਹੋਣਾ, ਇਹ ਇੱਕ ਜ਼ਿੰਮੇਵਾਰੀ ਹੈ, ਜਿੰਨਾ ਅਸੀਂ ਨੂੰ ਗਹਿਰਾਈ ਨਾਲ ਕਰਾਂਗੇ ਔਰ ਇੱਕ ਅੱਛੀ ਸੋਚ ਨਾਲ ਕਰਾਂਗੇ ਔਰ ਖੁਸ਼ ਰਹਿ ਕੇ ਕਰਾਂਗੇ ਤਾਂ ਖੁਸ਼ੀ ਦੇ ਦਰਵਾਜ਼ੇ ਸਾਡੇ ਨੀਚੇ ਦਾ ਖੁੱਲ ਜਾਣੇ। ਬਿਲਕੁਲ ਜੀ, ਮਗਰ ਜਿਹੜੇ ਜੀਵਨ ਜੀਣਾ ਨਾ, ਕਿਸੇ ਨੂੰ ਮੁਹੱਬਤ ਕਰੋ ਨਾ ਕਰੋ ਪਰ ਆਪਣੇ ਨਾਲ ਜ਼ਰੂਰ ਕਰਿਓ, ਇਹ ਨਿਹਾਇਤ ਜ਼ਰੂਰੀ ਗੱਲ ਹੈ ਅਗਰ ਜ਼ਿੰਮੇਵਾਰੀ ਚ ਬਹੁਤ ਅੱਗੇ ਜਾਣਾ ਚਾਹੁੰਦੇ ਹੋ। ਬਿਲਕੁਲ ਜੀ, ਤੇ ਸਰ ਨਾਲ ਨਾਲ ਇੱਕ ਮੈਸੇਜ ਆ ਗਿਆ ਜੀ, ਉਹ ਵੀ ਮੈਂ ਪੜ੍ਹਦਾ ਜੀ। ਕਹਿੰਦੇ ਨੇ ਜੀ ਸੈਯਦ ਅਨਸਾਰੀ ਜੀ ਦਾ ਮੈਸੇਜ ਆਇਆ ਕਿ ਅੱਜ ਰੇਡੀਓ ਚੈਨਲ ਪਰਦੇਸੀ ਦੇ ਸਾਰੇ ਹੀ ਸਰੋਤਿਆਂ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ ਜੀ। ਬਹੁਤ ਬਹੁਤ ਲੱਖ ਲੱਖ ਈਦ ਦੀਆਂ ਵਧਾਈਆਂ ਇਹਨਾਂ ਨੂੰ, ਬਹੁਤ ਵੱਡਾ ਉਤਸਵ ਹੈ ਅੱਜ ਸਾਰੇ ਵਿਸ਼ਵ ਚ ਔਰ ਸਭ ਲਈ ਮਾਣ ਦੀ ਗੱਲ ਹੈ। ਬਿਲਕੁਲ ਜੀ, ਕਹਿੰਦੇ ਨੇ ਕਿਤੇ ਨਾ ਕਿਤੇ ਸਰੋਤੇ ਕਿਤੇ ਨਾ ਕਿਤੇ ਚੇਤੇ ਕਰਾ ਦਿੰਦੇ ਨੇ ਆਪਾਂ ਨੂੰ, ਕਿਤੇ ਨਾ ਕਿਤੇ ਸ਼ੁਰੂਆਤ ਦੇ ਵਿੱਚ ਆਪਾਂ ਤੋਂ ਰਹਿ ਜਾਂਦਾ। ਤੇ ਅੱਜ ਰੇਡੀਓ ਚੰਨ ਪਰਦੇਸੀ ਦੇ ਤਮਾਮ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਜੀ ਈਦ ਦੀਆਂ ਲੱਖ ਲੱਖ ਮੁਬਾਰਕਾਂ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੱਲ ਹੈ ਜੀ ਵੀ ਜੇਕਰ ਤੁਸੀਂ ਗੱਲ ਕੀਤੀ ਸੀਗੀ ਮਾਂ ਬਾਪ ਆਪਣਾ ਫਰਜ਼ ਨਿਭਾਉਂਦੇ ਨੇ ਪੂਰਾ ਤਨ ਦਹੀ ਦੇ ਨਾਲ, ਪਰ ਕੀ ਫਿਰ ਬੱਚੇ ਆਪਣਾ ਫਰਜ਼ ਸਹੀ ਨਿਭਾਉਂਦੇ ਨੇ? ਦੇਖੋ ਸਮਾਜ ਦੇ ਅੰਦਰ ਨਾ ਅਸੀਂ ਜੋ 80-90% ਚੰਗਾ ਕੰਮ ਹੋ ਰਿਹਾ ਉਹਦੀ ਗੱਲ ਨੀ ਕਰਦੇ, ਠੀਕ ਹੈ ਜੀ। ਇੱਕ ਐਵਰੇਜ ਰੱਖਦੀ ਮੈਂ 80-90%, ਠੀਕ ਹੈ ਜੀ, ਤੇ ਬਾਕੀ ਜਿਹੜਾ 10-20% ਇੱਧਰ ਵੀ ਦੇਖ ਲੈਣਾ, 80-90 ਕੀਤਾ ਨਾ, ਹਾਂਜੀ, ਬੈਲੈਂਸ ਕਿੰਨਾ ਬਚਿਆ 100 ਚੋਂ 20%, 10-20%, ਹਾਂਜੀ, ਇਹਦੇ ਦਰਮਿਆਨ, ਠੀਕ ਹੈ ਜੀ। ਅਗਰ ਕੋਈ ਪਰਿਵਾਰ ਦੇ ਵਿੱਚ ਮਾੜੀ ਗੱਲ ਕਰ ਰਹੀ ਹੈ, ਔਲਾਦ ਮਾੜਾ ਕੰਮ ਕਰ ਰਹੇ ਹਾਂ, ਹਾਂਜੀ, ਉਹਦਾ ਜ਼ਿਕਰ ਜ਼ਿਆਦਾ, ਉਹਦਾ ਢੋਲ ਅਸੀਂ ਜ਼ਿਆਦਾ ਪਜਾਉਂਦੇ ਹਾਂ, ਤਾਂ ਸਾਨੂੰ ਲੱਗਦਾ ਯਾਰ ਸਾਰੀ ਦੁਨੀਆਂ ਚ ਗੜਬੜ ਹੋ ਗਈ, ਠੀਕ ਹੈ।
ਤੁਸੀਂ ਕਦੇ ਇਹਨਾਂ ਸ਼ਬਦਾਂ ਤੇ ਸ਼ਾਇਦ ਗੌਰ ਕੀਤਾ ਹੋਵੇ। ਸਾਡੀ ਗੁਰਬਾਣੀ ਚ ਦਰਜ ਹੈ ਵੀ ਜਦੋਂ ਦੁਨੀਆ ਚੋਂ ਜਾਓ ਨਾ, ਹਾਂਜੀ, ਤਾਂ ਕਹਿੰਦੇ ਜਦੋਂ ਦੁਨੀਆ ਚੋਂ ਜਾਵਾਂ ਨਾ ਤਾਂ ਹਰ ਅੱਖ ਜਿਹੜੀ ਉਹ ਨਮ ਹੋਵੇ, ਹਰ ਅੱਖ ਚ ਪਾਣੀ ਹੋਵੇ। ਹਾਂਜੀ, ਜਦੋਂ ਮੈਂ ਦੁਨੀਆਂ ਛੱਡ ਕੇ ਜਾਵਾਂ, ਦੇਖੋ ਕਿੱਡਾ ਵੱਡਾ ਇਹਦੇ ਸੰਦੇਸ਼ ਹੈ ਇਸ ਗੱਲ ਚ। ਬਿਲਕੁਲ ਜੀ, ਜੇ ਅਸੀਂ ਹੁਣ ਕਬੀਰ ਜੀ ਦਾ ਦੋਹਾ ਲੈ ਲਈਏ, ਕਬੀਰ ਜੀ ਨੇ ਬੜਾ ਕਿੰਨਾ ਵਧੀਆ ਪੈਰਾ ਲਿਖਿਆ, ਸੰਦੇਸ਼ ਦਿੱਤਾ। ਕਬੀਰਾ ਜਬ ਪੈਦਾ ਹੋਏ ਤੋ ਜਗ ਹਸਾ ਹਮ ਰੋਏ, ਐਸੀ ਕਰਨੀ ਕਰ ਚਲੋ ਹਮ ਹਸੇ ਜਗ ਰੋਏ। ਸਹੀ ਗੱਲ, ਚਲੇ ਉਹਦੀ ਇਹਦੇ ਚ ਸੰਦੇਸ਼ ਹੈ ਸਾਡੇ ਵਾਸਤੇ। ਸਹੀ ਹੈ ਜੀ। ਸਵਾਲ ਹੁੰਦਾ ਹੈ ਗੱਲ ਨੂੰ ਸੁਣਨਾ ਤੇ ਗੱਲ ਨੂੰ ਕਹਿਣਾ। ਠੀਕ ਹੈ ਜੀ। ਉਲਟਾ ਚ ਜਾ ਕੇ ਮੰਨ ਲਓ ਤੁਸੀਂ ਮਾਤਾ ਪਿਤਾ ਦੀ ਪ੍ਰੋਪਰਟੀ ਵੰਡ ਲਈ, ਪੈਸਾ ਵੰਡ ਲਿਆ, ਕਿਸੇ ਨੇ ਕਿਸੇ ਨੂੰ ਪੁੱਛਿਆ ਨਾ ਵੀ ਤੁਹਾਡੇ ਯਾਰ ਪਰਿਵਾਰ ਚ ਡਿਵੀਜ਼ਨ ਹੋਈ ਹੈ ਤੇ ਤੇਰੇ ਹਿੱਸੇ ਕੀ ਆਇਆ? ਕਹਿੰਦਾ ਯਾਰ ਮਾਲ ਤਾਂ ਸਾਰੇ ਭਰਾ ਲੈ ਗਏ ਤੇ ਮੇਰੇ ਹਿੱਸੇ ਤਾਂ ਮਾਂ ਆਈ ਹੈ। ਉਹ ਕਹਿੰਦਾ ਸਭ ਤੋਂ ਅਮੀਰ ਆਦਮੀ ਹੈ ਤੂੰ ਦੁਨੀਆਂ ਦਾ। ਸਹੀ ਗੱਲ, ਸਭ ਤੋਂ ਅਮੀਰ ਆਦਮੀ ਹੈ ਤੂੰ। ਦੇਖੋ ਇੱਥੋਂ ਤੁਸੀਂ ਅੰਦਾਜ਼ਾ ਲਾਓ। ਚਲੋ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਇੱਥੋਂ ਅੰਦਾਜ਼ਾ ਲਾਓ, ਮਾਡਲ ਮੁੱਲ ਦੇਖੋ। ਬਿਲਕੁਲ ਜੀ, ਕਹਿੰਦੇ ਨੇ ਰੱਬ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕਹਿੰਦੇ ਨੇ ਔਲਾਦ ਆਪਣੇ ਮਾਂ ਬਾਪ ਦਾ ਕਰਜ਼ਾ ਨਹੀਂ ਉਤਾਰ ਸਕਦੀ। ਨਾ ਜੀ, ਨਾ ਨਾ, ਮਤਲਬ ਤੁਸੀਂ ਗੱਲ ਸੁਣੋ, ਝੱਗਾ ਚੱਕਾਂਗੇ ਤੇ ਢਿੱਡ ਛੱਡਣ ਦਾ ਹੁੰਦਾ। ਬਿਲਕੁਲ ਜੀ, ਪ੍ਰੋਪਰਟੀਆਂ ਪਿੱਛੇ ਅਸੀਂ ਅਦਾਲਤਾਂ ਚ ਗੇੜੇ ਕੱਟੀ ਜਾਂਦੇ ਹਾਂ, ਮਾਂ ਪਿਓ ਦੇ ਖਿਲਾਫ ਮੁਕਦਮਾ ਕਰੀ ਜਾਂਦੇ। ਮੈਨੂੰ ਯਾਦ ਹੈ ਮਾਤਾ ਪਿਤਾ ਨੇ ਜਦੋਂ ਆਪਣੇ ਬੱਚੇ ਦੇ ਨਾਂ ਤੇ ਧਰਤੀ ਜਿੱਦਾ ਸਾਰੀ, ਉਹਨਾਂ ਨੇ ਘਰੋਂ ਕੱਢਤਾ ਸੀ। ਹਾਂਜੀ, ਉਹਨਾਂ ਨੇ ਫਿਰ ਕੋਰਟ ਨੂੰ ਅਪਰੋਚ ਕੀਤਾ ਵੀ ਇਸ ਤਰ੍ਹਾਂ ਚਾਹੁੰਦੇ ਸੀ ਵੀ ਅਸੀਂ ਓਲਡ ਏਜ ਚ ਚਲੇ ਗਏ, ਪਤਾ ਨੀ ਕਦੋਂ ਸਾਹ ਸਾਡੇ ਸਮਾਪਤ ਹੋ ਜਾਣ। ਠੀਕ ਹੈ ਜੀ, ਤੇ ਇਸ ਮੁੱਦੇ ਨੂੰ ਅੱਗੇ ਰੱਖ ਕੇ ਅਸੀਂ ਵੰਡ ਵੰਡਿਆ, ਪਰ ਇਹਨਾਂ ਨੇ ਤਾਂ ਸਾਨੂੰ ਘਰੋਂ ਕੱਢਤਾ ਬਾਹਰ। ਆਨਰੇਬਲ ਜੱਜ ਨੇ ਉਸ ਕਾਨੂੰਨ ਦੇ ਰਾਹੀ ਮਾਂ ਬਾਪ ਆਪਣੀ ਉਸ ਜਾਇਦਾਦ ਨੂੰ ਦੁਬਾਰ ਤੋਂ ਵਾਪਸ ਲੈ ਸਕਦੇ ਨੇ। ਬਿਲਕੁਲ ਬਿਲਕੁਲ ਜੀ, ਦੇਖੋ ਜਿਹੜੀ ਪਰਿਵਾਰ ਦੀ ਜਿੰਮੇਵਾਰੀ ਹੈ, ਵੱਡੇ ਤੋਂ ਛੋਟੇ ਤੇ ਛੋਟੇ ਤੋਂ ਵੱਡਾ, ਕਿੰਨੀਆਂ ਜ਼ਿੰਮੇਵਾਰੀਆਂ ਬਹੁਤ। ਔਰ ਵੱਡੇ ਬਾਰੇ ਜਿਹਨੂੰ ਅਸੀਂ ਬਾਬਾ ਬੋਰ ਕਹਿ ਦਿੰਦੇ ਹਾਂ, ਅਖੀਰ ਚੂ ਪਰਿਵਾਰ ਦਾ ਸਭ ਤੋਂ ਮੁਖੀ ਹੈ। ਹਰ ਹਨੇਰੀ ਉਸ ਝੋਲਾ, ਹਰ ਹਨੇਰੀ ਨੂੰ ਉਹ ਦੇਖਦਾ। ਠੀਕ ਹੈ, ਔਰ ਸਿੰਡ ਹੈ ਸਹੀ ਹੈ ਜੀ, ਇਹ ਜਿਹੜੀਆਂ ਗੱਲਾਂ ਨੇ ਨਾ। ਹਾਂਜੀ ਹਾਂਜੀ, ਇਹਨਾਂ ਦੀ ਹੈਗੀ ਹੈਗੀ ਔਰ ਬਹੁਤ ਦੂਰ ਤੱਕ ਜਾਂਦੀ। ਤੇ ਬਿਲਕੁਲ ਸਰ, ਇੱਕ ਮੈਸੇਜ ਜਿਹੜੇ ਇੱਕ ਦੋ ਆ ਚੁੱਕੇ ਨੇ ਜੀ। ਇੱਕ ਮੈਸੇਜ ਤਾਂ ਆਇਆ ਜੀ, ਸਭ ਤੋਂ ਪਹਿਲਾਂ ਦਵਿੰਦਰ ਪਾਲ ਸਿੰਘ ਮੱਕੜ ਜੀ ਦਾ, ਕਹਿੰਦੇ ਨੇ ਨਰਿੰਦਰ ਕੁਮਾਰ ਬੱਸੀ ਜੀ ਸਦਾ ਗੱਲ ਸੁਚੱਜੀ, ਕਹਿੰਦੇ ਨੇ ਨਰਿੰਦਰ ਕੁਮਾਰ ਬੱਸੀ ਜੀ ਸਦਾ ਗੱਲ ਸੁਚੱਜੀ ਕਹਿੰਦੇ ਨੇ, ਕੁਦਰਤ ਦਾ ਅਸੂਲ ਹੈ ਇਹ ਫਰਜ਼ ਨਿਭਾਉਣੇ ਪੈਂਦੇ ਨੇ। ਬਿਲਕੁਲ, ਆ ਦੇਖ ਲੋ ਕਿੰਨੀ ਵਧੀਆ ਗੱਲ ਉਹਨਾਂ ਨੇ ਸਾਨੂੰ ਸੁਨੇਹਾ ਦੇ ਦਿੱਤਾ, ਸਾਡੀ ਗੱਲ ਨੂੰ ਕਿੰਨਾ ਵਧੀਆ ਸਪੋਰਟ ਕੀਤਾ ਉਹਨਾਂ ਨੇ ਗੱਲ ਕਹਿ ਕੇ। ਬਿਲਕੁਲ ਜੀ, ਇਹ ਖਾਸੀਅਤ ਹੈ ਜੀ ਨਰਿੰਦਰ ਜੀ ਦਵਿੰਦਰ ਪਾਲ ਜੀ ਦੀ, ਵੀ ਉਹ ਅਕਸਰ ਆਪਣੀਆਂ ਚੰਦ ਕੁ ਲਾਈਨਾਂ ਦੇ ਵਿਚ ਹੀ ਪੂਰੀ ਆਸਾਰ ਦੱਸ ਜਾਂਦੇ ਨੇ ਉਸ ਗੱਲ ਦਾ। ਇਹੀ ਤਾਂ ਦੇਖੋ ਹੁਨਰ ਹੈ ਨਾ, ਕਲਾ ਨਾ ਉਹਨਾਂ ਕੋਲੇ। ਬਿਲਕੁਲ, ਬਹੁਤ ਵੱਡੀ ਕਲਾ ਦੇ ਮਾਲਕ ਜਾਨੀ ਕਿ ਦਵਿੰਦਰ ਸਿੰਘ ਮੱਕੜ ਜੀ। ਚਲੋ ਜੀ, ਸਾਡੇ ਨਾਲ ਜੁੜ ਚੁੱਕੇ ਨੇ ਜੀ, ਇਹਨਾਂ ਨੂੰ ਸਤਿ ਸ੍ਰੀ ਅਕਾਲ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੀ ਜੀ, ਲੋ ਜੀ, ਬਚਿੱਤਰ ਸਿੰਘ ਜੀ ਕੈਲੀਫੋਰਨੀਆ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਜੀ, ਸਵਾਗਤ ਹੈ ਤੁਹਾਡਾ ਰੇਡੀਓ ਚੰਨ ਪਰਦੇਸੀ ਦੇ ਵਿੱਚ ਜੀ। ਸਤਿ ਸ੍ਰੀ ਅਕਾਲ ਬਚਿੱਤਰ ਜੀ। ਸਤਿ ਸ੍ਰੀ ਅਕਾਲ ਗੁਰਜੀਤ, ਧੰਨਵਾਦ ਜੀ ਤੁਹਾਡਾ ਟਾਈਮ ਦੇਣ ਲਈ।
ਬਸੀ ਜੀ ਦੇ ਜਿਹੜੇ ਵਿਚਾਰ ਨੇ ਮੈਂ ਬਹੁਤ ਆਉਣ ਰਿਹਾ ਧਿਆਨ ਦੇ ਨਾਲ ਇਹਨਾਂ ਨੂੰ ਬੜੀ ਪਹਿਲਾਂ ਵੀ ਹਰੇਕ ਵਿਸ਼ੇ ਤੇ ਜਦੋਂ ਇਹ ਬੋਲਦੇ ਨੇ ਬਹੁਤ ਸੁਲਝੇ ਹੋਏ ਵਿਚਾਰ ਇਹਨਾਂ ਦੇ ਹੁੰਦੇ ਨੇ ਤੇ ਬਾਕੀ ਮੈਂ ਕਿਹਾ ਮੈਂ ਥੋੜਾ ਜਿਹਾ ਦਮ ਦਵਾ ਦਿਆ ਇਹਨਾਂ ਨੂੰ ਅੱਛਾ ਜੀ ਵੀ ਥੋੜਾ ਜਿਹਾ ਸਾਹ ਦਵਾ ਦਿਆ ਇਹਨਾਂ ਨੂੰ ਬਿਲਕੁਲ ਜੀ ਠੀਕ ਹੈ ਠੀਕ ਜਿਹੜੇ ਲੋ ਜੀ ਇਸ ਟਾਈਮ ਆਪਾਂ ਨੂੰ ਬਚਿੱਤਰ ਜੀ ਵੀ ਕੋਈ ਰਚਨਾ ਸੁਣਾਣਗੇ ਜੀ ਜਰੂਰ ਸੁਣਨੀ ਚਾਹੀਦੀ ਮੈਂ ਰਚਨਾ ਸੁਣਾਉਣ ਤੋਂ ਪਹਿਲਾਂ ਨਾ ਆਪਣੇ ਗੁਰਜੀਤ ਜੀ ਤੇ ਆਪਣੇ ਬਸੀ ਸਾਹਿਬ ਜੀ ਮੈਂ ਨਾ ਇੱਕ ਤੁਹਾਨੂੰ ਮਹਾਂਭਾਰਤ ਦੀ ਨਾ ਇੱਕ ਛੋਟੀ ਜੀ ਨਾ ਮਤਲਬ ਬਹੁਤ ਟਾਈਮ ਨੀ ਮੈਂ ਲੈਂਦਾ ਉਹ ਬਹੁਤ ਲੋਕਾਂ ਨੂੰ ਨਾ ਉਹ ਸੇਧ ਦੇਣ ਵਾਲੀ ਹੈਗੀ ਆ ਉਹ ਇਸ ਤਰ੍ਹਾਂ ਸੀ ਵੀ ਜਦੋਂ ਨਾ ਅਸੀਂ ਮੈਟ੍ਰਿਕ ਦੇ ਵਿਚ ਨੌਵੀਂ ਦਸਵੀਂ ਚ ਪੜ੍ਹਦੇ ਸੀ ਤਾਂ ਸਾਨੂੰ ਇੱਕ ਕਹਾਣੀ ਅੰਗਰੇਜ਼ੀ ਦੀ ਕਿਤਾਬ ਚ ਹੁੰਦੀ ਸੀ ਉਹਦਾ ਨਾਂ ਸੀ ਐਨਚਾਂਟਡ ਪੂਲ ਅੱਛਾ ਜੀ ਤੇ ਤੁਸੀਂ ਤੁਹਾਡੇ ਵੇਲੇ ਵੀ ਉਹ ਹੁੰਦੀ ਹੋਵੇ ਜਾਂ ਨਾ ਇਹ ਤਾਂ ਮੈਨੂੰ ਨੀ ਪਤਾ ਉਹਦੇ ਵਿਚ ਨਾ ਉਹਨਾਂ ਨੇ ਦੱਸਿਆ ਸੀ ਬਈ ਜਿਹੜਾ ਨਾ ਮਹਾਂਭਾਰਤ ਦੇ ਜਦੋਂ ਪੰਜ ਪਾਂਡਵਾਂ ਨੂੰ ਬਨਵਾਸ ਦਿੱਤਾ ਹੋਇਆ ਸੀ ਜੀ ਜੀ ਤਾਂ ਇੱਕ ਵਾਰ ਕੀ ਹੋਇਆ ਬਈ ਉਹਨਾਂ ਨੂੰ ਨਾ ਕਿਤੇ ਜੰਗਲ ਚ ਸਿਰਦਿਆਂ ਨੂੰ ਪਿਆਸ ਬਹੁਤ ਲੱਗੀ ਤੇ ਉਹ ਜਿਹੜਾ ਜਲੈਸਟਰ ਸੀ ਸਾਰਿਆਂ ਨਾਲੋਂ ਵੱਡਾ ਸੀ ਦੇਖ ਲਓ ਸਾਰੇ ਉਹਦਾ ਹੁਕਮ ਮੰਨਦੇ ਸੀ ਤੇ ਉਹ ਉਹਨੇ ਨੋਕਲ ਜਿਹੜਾ ਨੋਕਲ ਸੀ ਨਾ ਉਹਨੂੰ ਭੇਜਿਆ ਜਿਹੜਾ ਸਾਰਿਆਂ ਨਾਲੋਂ ਮਤਲਬ ਛੋਟਾ ਸੀ ਇਹ ਨੀ ਮੈਨੂੰ ਪਤਾ ਨੋਕਲ ਛੋਟਾ ਸੀ ਕਿ ਸਹਿਦੇਵ ਛੋਟਾ ਸੀ ਚਲੋ ਉਹਨਾਂ ਨੇ ਇੱਕ ਸਾਰਿਆਂ ਨੇ ਜਿਹੜਾ ਸੀਗਾ ਥੱਲੇ ਵਾਲਾ ਉਹ ਉਸ ਨੂੰ ਭੇਜਿਆ ਭਈ ਜਾ ਤੂੰ ਕਿਤੋਂ ਪਾਣੀ ਲੈ ਕੇ ਆ ਉਹ ਤੁਰਿਆ ਫਿਰਦਾ ਉਹ ਕਿਸੇ ਤੂਰ ਕੋਲੇ ਚਲਿਆ ਗਿਆ ਜਿੱਥੇ ਉਹਨੂੰ ਪਾਣੀ ਲੱਭਿਆ ਪਿਆਸ ਉਹਨੂੰ ਵੀ ਬਹੁਤ ਲੱਗੀ ਹੋਈ ਸੀ ਤੇ ਉਹ ਪੂਲ ਦੇ ਵਿਚੋਂ ਇੱਕ ਆਵਾਜ਼ ਆਈ ਉਹ ਕਹਿੰਦੇ ਵੀ ਜੇ ਤੂੰ ਪਾਣੀ ਪੀਣਾ ਨਾ ਵੀ ਪਹਿਲਾਂ ਮੇਰੇ ਸਵਾਲਾਂ ਦੇ ਜਵਾਬ ਦੇ ਵੀ ਫੇਰ ਤੂੰ ਪਾਣੀ ਪੀ ਵੀ ਨਹੀਂ ਤੈਨੂੰ ਨਾ ਵੀ ਤੂੰ ਇੱਥੇ ਹੀ ਖਤਮ ਹੋ ਜਾਏਗਾ ਪਾਣੀ ਪੀਣ ਸਾਰ ਤੇ ਉਹਨੇ ਜਿਹੜੀ ਪਿਆਸ ਹੀ ਇੰਨੀ ਲੱਗੀ ਸੀ ਵੀ ਉਸ ਨੇ ਨਾ ਉਹਦੇ ਸਵਾਲਾਂ ਵੱਲ ਕੋਈ ਧਿਆਨ ਨਾ ਦਿੱਤਾ ਤੇ ਉਹਨੇ ਪਾਣੀ ਪੀ ਲਿਆ ਤੇ ਪਾਣੀ ਪੀਣ ਸਾਰ ਹੀ ਉਹਦੇ ਵਿਚੋਂ ਜਿਹੜੀ ਸ਼ਕਤੀ ਸੀ ਉਹ ਚਲੀ ਗਈ ਤੇ ਉਹ ਉੱਥੇ ਬੇਹੋਸ਼ ਹੋ ਕੇ ਡਿੱਗ ਪਿਆ ਉਸ ਤੋਂ ਬਾਅਦ ਜਦ ਉਹ ਨਾ ਆਇਆ ਤਾਂ ਫਿਰ ਉਹਨਾਂ ਨੇ ਅਗਲੇ ਨੂੰ ਭੇਜਿਆ ਤੇ ਉਹ ਨਾ ਆਇਆ ਤੇ ਇਸ ਤਰ੍ਹਾਂ ਸਾਰਿਆਂ ਨਾਲ ਮੈਂ ਥੋੜਾ ਸੰਖੇਪ ਦੇ ਵਿੱਚ ਦੱਸਣ ਲੱਗਿਆ ਵੀ ਸਾਰਿਆਂ ਨੂੰ ਵਾਰੀ ਵਾਰੀ ਭੇਜਿਆ ਪਰ ਕਿਸੇ ਨੇ ਵੀ ਉਹਦਾ ਨਾ ਮਤਲਬ ਜਿਹੜੀ ਆਵਾਜ਼ ਸੀ ਉਹਦੇ ਸਵਾਲਾਂ ਦਾ ਜਵਾਬ ਨਾ ਦਿੱਤਾ ਤੇ ਉਹ ਪਾਣੀ ਸਾਰੇ ਪੀਂਦੇ ਰਹੇ ਤੇ ਪੀ ਕੇ ਉਹ ਸਾਰੇ ਉੱਥੇ ਮਤਲਬ ਖਤਮ ਹੁੰਦੇ ਰਹੇ ਅਕਸਰ ਨੂੰ ਫਿਰ ਜਗੇਸਟਰ ਆਪ ਗਿਆ ਉਹਨੇ ਆਖਿਆ ਬਈ ਇਹ ਕੀ ਗੱਲ ਕੀ ਹੋਈ ਵੀ ਮੁੜੇ ਕਿਉਂ ਨੀ ਹੋਇਆ ਤੇ ਜਦ ਉਹਨੇ ਜਾ ਕੇ ਟੂਲ ਤੇ ਦੇਖਿਆ ਤਾਂ ਉੱਥੇ ਕੀ ਸੀ ਵੀ ਉਹ ਸਾਰੇ ਜਾਣੇ ਮਰੇ ਪਏ ਸੀ ਅੱਛਾ ਜੀ ਤੇ ਉਹਨਾਂ ਨੇ ਉਹਨੇ ਫਿਰ ਉਹਦੇ ਵਿਚੋਂ ਜਦ ਉਹ ਪਾਣੀ ਪੀਣ ਲੱਗਿਆ ਤਾਂ ਉਹਨੇ ਆਵਾਜ਼ ਉਹੀ ਆਵਾਜ਼ ਫੇਰ ਆਈ ਉਹ ਕਹਿੰਦਾ ਵੀ ਪੁੱਛ ਤੂੰ ਕੀ ਸਵਾਲ ਪੁੱਛਣੇ ਆ ਹੈਨਾ ਤੇ ਉਹ ਚਲੋ ਸਵਾਲ ਤਾਂ ਕਹੀ ਸੀ ਤੇ ਮੈਂ ਥੋੜੇ ਜਿਹੇ ਇੱਕ ਦੋ ਦੱਸ ਲੈਣਾ ਤੁਹਾਨੂੰ ਉਹਦੇ ਵਿੱਚ ਇੱਕ ਤਾਂ ਉਹਨੇ ਪੁੱਛਿਆ ਵੀ ਦੁਨੀਆ ਤੇ ਸਭ ਤੋਂ ਤੇਜ਼ ਚੀਜ਼ ਕਿਹੜੀ ਆ ਉਹ ਕਹਿੰਦਾ ਵੀ ਸਭ ਤੋਂ ਤੇਜ਼ ਜਿਹੜਾ ਬੰਦੇ ਦਾ ਮਨ ਆ ਤੇ ਉਸ ਤੋਂ ਅੱਗੇ ਦੂਸਰਾ ਕੀ ਪੁੱਛਿਆ ਵੀ ਦੁਨੀਆ ਤੇ ਸਭ ਤੋਂ ਹੈਰਾਨ ਕਰਨ ਵਾਲੀ ਚੀਜ਼ ਕਿਹੜੀ ਆ ਉਹ ਕਹਿੰਦਾ ਵੀ ਹੈਰਾਨ ਕਰਨ ਵਾਲੀ ਚੀਜ਼ ਇਹ ਹੈ ਵੀ ਅਸੀਂ ਹਰ ਰੋਜ਼ ਇਸ ਦੁਨੀਆ ਤੋਂ ਬੰਦਿਆਂ ਨੂੰ ਮਰਦੇ ਦੇਖਦੇ ਹਾਂ ਹਨਾ ਆਪਦੇ ਸਾਹਮਣੇ ਜਾਂਦੇ ਦੇਖਦੇ ਹਾਂ ਪਰ ਅੱਜ ਤੱਕ ਕਦੇ ਕਿਸੇ ਨੇ ਇਹ ਨੀ ਸੋਚਿਆ ਵੀ ਮੈਂ ਵੀ ਕਦੇ ਮਰਨਾ ਉਹਦੇ ਦਿਮਾਗ ਚ ਇਹੀ ਹੁੰਦਾ ਵੀ ਇਹ ਲੋਕਾਂ ਨੇ ਮਰਨਾ ਮੈਂ ਨੀ ਮਰਨਾ ਤੇ ਚਲੋ ਜਿੰਨੇ ਉਹਨਾਂ ਸਵਾਲਾਂ ਦੇ ਮਤਲਬ ਉਹਨੇ ਸਵਾਲ ਪੁੱਛੇ ਤਾਂ ਉਸ ਨੇ ਉਹਨਾਂ ਦੇ ਜਵਾਬ ਦਿੱਤੇ ਤੇ ਉਹਦੀ ਜਦੋਂ ਤਸੱਲੀ ਹੋ ਗਈ ਤਾਂ ਉਹ ਕਹਿੰਦਾ ਲੈ ਵੀ ਹੁਣ ਤੋਂ ਮੈਂ ਤੇਰੇ ਮਤਲਬ ਜਿਹੜੇ ਤੁਸੀਂ ਸਵਾਲਾਂ ਦੇ ਜਵਾਬ ਦਿੱਤੇ ਬੜਾ ਖੁਸ਼ ਹੋਇਆ ਵੀ ਤੂੰ ਜਿਹੜੇ ਤੇਰੇ ਚਾਰ ਭਰਾ ਮਰੇ ਪਏ ਨੇ ਨਾ ਵੀ ਤੂੰ ਇਹਨਾਂ ਦੇ ਵਿਚੋਂ ਇੱਕ ਵੀ ਤੂੰ ਇੱਕ ਨੂੰ ਮੈਂ ਜਿਉਂਦਾ ਕਰ ਸਕਦਾ ਵੀ ਤੂੰ ਜਿਹਨੂੰ ਮਰਜ਼ੀ ਜਿਉਂਦਾ ਕਰਵਾ ਲਾ ਜੀ ਅੱਛਾ ਜੀ ਮੈਂ ਟਾਈਮ ਬਹੁਤਾ ਪਾ ਨਹੀਂ ਲੈ ਰਿਹਾ ਲੈ ਰਿਹਾ ਜੀ ਥੋੜਾ ਜਿਹਾ ਹੈਲੋ ਕੋਈ ਗੱਲ ਨਹੀਂ ਦੱਸ ਦੋ ਜੀ ਥੋੜਾ ਜਿਹਾ ਗੱਲ ਨੂੰ ਵਿਸਤਾਰ ਤੇ ਵੈਸੇ ਗੱਲ ਸਿੱਖਿਆ ਵਾਲੀ ਆ ਅੱਛਾ ਜੀ ਚਲੋ ਦੱਸ ਦੋ ਜੀ ਤਾਂ ਜਲੈਸਟਰ ਕਹਿੰਦਾ ਵੀ ਜਿਹੜਾ ਨੋਕਲ ਆ ਉਹ ਉਸ ਨੂੰ ਜਿਉਂਦਾ ਕਰ ਦਿਓ ਠੀਕ ਹੈ ਜੀ ਤੇ
फिर उन्हें दूजा सवाल पूछा वो की कहना भी की गल भीम इना तकड़ा है ना जिदी तेन बहुत लोड़ हर वे है ना जनरल हर पास तू ओन क्यों नहीं जिंदा करवाया जा तू अर्जुन क्यों नहीं जिंदा करवाया तू एक नकुल क्यों जो सब तो मतलब ये छोटा वीर है ते इन्हें शक्ति भी है कि तू इन क्यों जिंदा करवा रहा जी। फिर उन्हें युधिष्ठिर ने जवाब दिता वह कहना भी अश्विन कनारा दो मावा सी साडिया एक कौंती सी एक मादरी सी कौंती दे असी तीन बच्चे सी ते मादरी दे सी ते दो दशम ते सहदेव ठीक है जी। ते वो कहना भी मैं क्योंकि कौंती का तो मैं एक ज्यादा हैगा ठीक है मेरी जेडी मादरी आदा भी एक बेटा बराबर होना चाहिए ताकि जेडे इंसाफ की तकड़ी है ना वो बराबर रहे कोई कला भारा ना हो जाए ओने जब आवाज सुनी आंसर सुनिया तो इना खुश होया कहना भी मैं तेरे चारे भरा ने चौहान ही तुझे जिंदा कर दिना है ना तो चलो उन्हें है तो यह चलो किमें है पता नहीं सही है किमें है पर ए सिक्ख्या बहुत मिलती है मतलब सारे मतलब जे आप सोचिए तो आप उसने देखो कुड़ी आपका आपने दूजे भरावा नहीं है ना मतलब ओ मतलब यह जी इंसाफ का तराजू है ना वह बराबर रहे बात है बहुत वड्डी गल है बहुत वड्डी गल उन्नीस सौ काहठ भी मेरे याद की मतलब याद की मेरी पढ़ी हुई है मतलब जो नाइट रेस की उन्नीस सौ काहठ चलो हुण मैं थोनू जे टाइम है तो एक छोटी जी रचना मतलब सुना सकदा नहीं टाइम जारी रखो बिलकुल सर क्योंकि गल्लां बातां दा सिलसिला होर भी होना जी ते रचना आपां फिर किसे दिन सुन लांगे जी गल्लबात जिहड़ी सी ओह बहुत वधिया सी नहीं ਉਹ ਮੇਰੇ ਦਿਲ ਦੀ ਇੱਛਾ ਸੀ ਬਈ ਉਹ ਨਾ ਜੇ ਆਪਣੇ ਚਲੋ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਮੈਨੂੰ ਤੁਸੀਂ ਮਤਲਬ ਪਤਾ ਲੱਗੇ ਕਿ ਨਹੀਂ ਤਾਂ ਫਿਰ ਚਲੋ ਜਿਹੜੀ ਮੈਂ ਸੋਚਦਾ ਸੀ ਕਿ ਬਸੀ ਸਾਹਿਬ ਦੇ ਸਾਹਮਣੇ ਜੇ ਉਹ ਸੁਣਾਈ ਜਾਵੇ ਨਾ ਤਾਂ ਸੁਣਾ ਦੋ ਜੀ ਫਿਰ ਸੁਣਾ ਦੋ ਜੀ ਸੁਣਾ ਦੋ ਤੇ ਉਹ ਇਸ ਤਰ੍ਹਾਂ ਜੀ ਬਈ ਇਹ ਜਿਹੜਾ ਕਵੀ ਜੀ ਦੀ ਲਿਖੀ ਹੈ ਨਾ ਮਲੇਰਕੋਟਲ ਦੇ ਨੇ ਉਹਨਾਂ ਦਾ ਜਿਹੜਾ ਨਾਮ ਸ਼ੁਭ ਨਾਮ ਆ ਨਾ ਉਹ ਹੈਗਾ ਆਪਣਾ ਚਲੋ ਮੈਂ ਬਾਅਦ ਚ ਨਾਮ ਬਹੁਤ ਦੱਸ ਦੂੰਗਾ ਉਹਦੀ ਚਲੋ ਰਚਨਾ ਮੈਂ ਤੁਹਾਨੂੰ ਸੁਣਾ ਦਿੰਦਾ ਠੀਕ ਹੈ ਉਹ ਇਸ ਤਰ੍ਹਾਂ ਬਈ ਸਾਵਣ ਵਿਚ ਤਰਿਹਾਇਆ ਰਹਿਣਾ ਠੀਕ ਨਹੀਂ ਸਾਵਣ ਦਾ ਮਹੀਨਾ ਵੀ ਹੈ ਤੇ ਬਾਕੀ ਚਲੋ ਸਾਵਣ ਵਿਚ ਤਰਿਹਾਇਆ ਰਹਿਣਾ ਠੀਕ ਨਹੀਂ ਤੇ ਪੌਦੇ ਦਾ ਮੁਰਝਾਇਆ ਰਹਿਣਾ ਠੀਕ ਨਹੀਂ ਮੀਂਹ ਬਰਸੇਗਾ ਮੀਂਹ ਬਰਸੇਗਾ ਖੱਬਲ ਜਿੱਡਾ ਜੇਰਾ ਰੱਖ ਮੀਂਹ ਬਰਸੇਗਾ ਖੱਬਲ ਜਿੱਡਾ ਜੇਰਾ ਰੱਖ ਤੇ ਕਿਹੜਾ ਦਾ ਮੁਰਝਾਇਆ ਰਹਿਣਾ ਠੀਕ ਨਹੀਂ ਅੱਗੇ ਕਹਿੰਦਾ ਤੇ ਤੇਰੇ ਦਾ ਮੁਰਝਾਇਆ ਰਹਿਣਾ ਠੀਕ ਨਹੀਂ ਬਿਲਕੁਲ ਜੀ ਬਚਿੱਤਰ ਸਿੰਘ ਜੀ ਤੁਸੀਂ ਇੰਨੇ ਰਚਨਾ ਨੂੰ ਚੇਤੇ ਕਰ ਲੋ ਜੀ ਫਿਰ ਅਸੀਂ ਗੱਲਬਾਤ ਕਰ ਲਈਏ ਫਿਰ ਆਪਾਂ ਬਾਅਦ ਦੇ ਵਿਚ ਰਾਬਤਾ ਕਰ ਲੋ ਚਲੋ ਜੀ ਚਲੋ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਂਝ ਪਾਈ ਬਿਲਕੁਲ ਜੀ ਜੇਕਰ ਆਪਾਂ ਅੱਗੇ ਗੱਲਬਾਤ ਨੂੰ ਕਰੀਏ ਜੀ ਸਰ ਕਹਿੰਦੇ ਰਚਨਾ ਬਹੁਤ ਵਧੀਆ ਸੀ ਪਰ ਕਿਤੇ ਨਾ ਕਿਤੇ ਉਹਨਾਂ ਨੂੰ ਲਫ਼ਜ਼ ਚੇਤੇ ਨਹੀਂ ਰਹੇ ਤੇ ਸਰ ਜੇਕਰ ਗੱਲ ਕਰੀਏ ਕਹਿੰਦੇ ਨੇ ਵੀ ਮਾਂ ਬਾਪ ਵੀ ਆਪਣਾ ਫਰਜ਼ ਨਿਭਾ ਰਹੇ ਨੇ ਫਿਰ ਬੱਚੇ ਵੀ ਕਹਿੰਦੇ ਜਿਹੜੇ ਪਹਿਲਾਂ ਬੱਚੇ ਹੁੰਦੇ ਸੀ ਉਹ ਵੀ ਬਾਅਦ ਦੇ ਵਿਚ ਜਾ ਕੇ ਫਿਰ ਮਾਂ ਬਾਪ ਬਣ ਜਾਂਦੇ ਨੇ ਫਿਰ ਉਹ ਆਪਣੀ ਕਿੰਨੀ ਕੁ ਜ਼ਿੰਮੇਵਾਰੀ ਨਿਭਾਉਂਦੇ ਨੇ ਉਸ ਸਮੇਂ ਤੇ ਸਾਈਕਲ ਹੈ ਸਾਈਕਲ ਹਾਂਜੀ ਏਦਾਂ ਹੁੰਦਾ ਕਈ ਵਾਰੀ ਬਚਪਨ ਚ ਜਦੋਂ ਅਸੀਂ ਬੱਚੇ ਸੀ ਤੇ ਅਸੀਂ ਮਾਂ ਪਿਓ ਦੀ ਗੱਲ ਨੂੰ ਜੇ ਨਹੀਂ ਬੋਲਿਆ
ਜਦੋਂ ਅਸੀਂ ਖੁਦ ਮਾਂ ਪਿਓ ਬਣਦੇ ਆ ਨਾ, ਫਿਰ ਅਸੀਂ ਬੋਲਦੇ ਵੀ ਇਹ ਗੱਲ ਮਾਂ ਪਿਓ ਨੇ ਸਾਨੂੰ ਠੀਕ ਕਹੀ ਸੀ। ਠੀਕ ਹੈ ਜੀ। ਤੁਸੀਂ ਦੇਖੋ ਜਿਉਂ ਜਿਉਂ ਸਾਡੇ ਕੋਲ ਪਾਵਰ ਵੱਧਦੀ ਹੈ ਨਾ, ਹਾਂਜੀ, ਤਿਉਂ ਤਿਉਂ ਸਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਠੀਕ ਹੈ ਜੀ। ਬੱਚੇ ਸੀ, ਪੜ੍ਹੇ ਲਿਖੇ, ਸਕੂਲ ਚ ਗਏ, ਵੱਡੇ ਹੋਏ, ਸਮਾਜਿਕ ਬੰਧਨਾਂ ਚ ਬੰਧੇ, ਵਿਆਹ ਹੋ ਗਏ, ਜ਼ਿੰਮੇਵਾਰੀਆਂ ਵੱਧ ਗਈਆਂ, ਫਿਰ ਸਾਡੇ ਬੱਚੇ ਹੋ ਗਏ, ਤੇ ਜ਼ਿੰਮੇਵਾਰੀਆਂ ਉੱਥੇ ਸਾਈਕਲ ਰੀਸਾਈਕਲ ਹੋ ਗਿਆ ਨਾ, ਸਿਸਟਮ ਉੱਥੇ ਆ ਗਏ। ਬਿਲਕੁਲ ਜੀ। ਤਾਂ ਰਿਸਪੋਂਸੀਬਿਲਟੀ ਜਿਹੜੀ ਹੈ ਇੱਕ ਸਰਕਲ ਹੈ, ਜਿਹਨੂੰ ਮੈਂ ਸਮਝ ਸਕਦਾ, ਜਿਹੜਾ ਇਹਨੂੰ ਬ੍ਰੇਕ ਕਰੇਗਾ ਨਾ, ਸਰਕਲ ਨੂੰ ਤੋੜੇਗਾ, ਜ਼ਿੰਮੇਵਾਰੀ ਨਹੀਂ ਨਿਪਟਾਏਗਾ, ਉਹ ਖੁਦ ਵੀ ਧੋਖਾ ਖਾਂਦਾ ਔਰ ਜੀਵਨ ਤੋਂ ਜਿਹੜਾ ਪਰੇ ਹੋ ਜਾਂਦਾ। ਕੀ ਹੋ ਸਕਦਾ ਵੀ ਮਾਂ ਪਿਓ ਜਨਮ ਦਿਨ ਤੇ ਜ਼ਿੰਮੇਵਾਰੀ ਨਾ ਨਿਪਟਾਉਣ। ਕਲਾਸ ਦੇ ਵਿਚ ਇੱਕ ਗੁਰੂ ਹੈ, ਟੀਚਰ ਹੈ, ਉਹ ਪੜ੍ਹਾ ਰਿਹਾ, ਸਾਰੀ ਕਲਾਸ ਨੂੰ ਪੜ੍ਹਾ ਰਿਹਾ, ਫਿਰ ਉਹ ਨੰਬਰ ਆਉਂਦੇ ਆ 100 ਚੋਂ, ਕਿਸੇ ਦੇ 99, ਕਿਸੇ ਦੇ 98, ਥੱਲੇ ਆਉਂਦੇ ਕਿਸੇ ਦੇ 40, ਕਿਸੇ ਦੇ 45। ਕਿਉਂ ਪੜ੍ਹਾਇਆ ਤੇ ਇੱਕੋ ਹੀ ਚੈਪਟਰ ਸੀ, ਇੱਕੋ ਟੀਚਰ ਨੇ ਪੜ੍ਹਾਇਆ ਸੀ, ਇੱਕੋ ਸਮੇਂ ਪੜ੍ਹਾਇਆ ਸੀ। ਸਹੀ ਹੈ ਜੀ। ਅਸੈਪਟੇਬਿਲਟੀ ਹੈ ਤਾਂ ਜ਼ਿੰਮੇਵਾਰੀ ਨੂੰ ਸਮਝਣ ਵਾਸਤੇ ਵੀ ਸਾਡਾ ਜਿਹੜਾ ਦਿਮਾਗ ਹੈ ਨਾ, ਇਹ ਖੁੱਲਾ ਹੋਣਾ ਚਾਹੀਦਾ, ਅਸੀਂ ਜ਼ਿੰਮੇਵਾਰੀ ਨੂੰ ਸਮਝੀਏ ਵੀ ਜ਼ਿੰਮੇਵਾਰੀ ਕੀ ਚੀਜ਼ ਹੈ। ਤੇ ਬਿਲਕੁਲ ਸਰ, ਜਦੋਂ ਪਹਿਲਾਂ ਮੈਂ ਇੱਕ ਮੈਸੇਜ ਪੜਿਆ ਸੀ ਜੀ ਦਵਿੰਦਰਪਾਲ ਸਿੰਘ ਜੀ ਮੱਕੜ ਜੀ ਦਾ, ਉਸ ਸਮੇਂ ਉਹਨਾਂ ਦੀ ਰਚਨਾ ਪੜ੍ਹਨ ਤੋਂ ਬਾਅਦ ਉਸ ਤੋਂ ਪਹਿਲਾਂ ਇੱਕ ਮੈਸੇਜ ਹੋਰ ਆਇਆ ਹੋਇਆ ਸੀ ਜੀ ਰਾਜਕੁਮਾਰ ਜੀ ਦਾ ਪਠਾਨਕੋਟ ਤੋਂ। ਉਹਨਾਂ ਨੇ ਲਿਖਿਆ ਸੀਗਾ ਜੀ, ਤੁਸੀਂ ਗੱਲ ਕੀਤੀ ਸੀਗੀ ਵੀ ਜਿਹੜੇ ਬੱਚੇ ਹੁੰਦੇ ਨੇ ਉਹ ਕਿਤੇ ਨਾ ਕਿਤੇ ਜਦੋਂ ਵੱਡੇ ਹੋ ਜਾਂਦੇ ਨੇ ਫਿਰ ਉਹਨਾਂ ਦੇ ਵਿੱਚ ਦੋ ਜਾਣੀ ਕਿ ਮਾਂ ਬਾਪ ਵੱਲੋਂ ਉਹਨਾਂ ਦੀ ਵੰਡ ਕਰ ਦਿੱਤੀ ਜਾਂਦੀ ਹੈ, ਪਰ ਕਹਿੰਦੇ ਜਦੋਂ ਬੱਚੇ ਹੁੰਦੇ ਨੇ ਉਦੋਂ ਕੋਈ ਵਿਤਕਰਾ ਨਹੀਂ ਹੁੰਦਾ, ਫਿਰ ਉਸ ਸਟੇਜ ਉੱਤੇ ਜਾ ਕੇ ਕਿਸ ਤਰ੍ਹਾਂ ਫਰਕ ਪੈ ਜਾਂਦਾ? ਨਹੀਂ ਹੁੰਦਾ। ਤੁਹਾਨੂੰ ਯਾਦ ਹੋਣਾ ਵੀ ਆਪਾਂ ਕਿਸੇ ਗੱਲਬਾਤ ਦੇ ਵਿੱਚ ਮੈਂ ਜ਼ਿਕਰ ਕੀਤਾ ਸੀ, ਪਹਿਲਾਂ ਬਚਪਨ ਚ ਅਸੀਂ ਬੜਾ ਲੜਦੇ ਸੀ ਦੋਨੇ ਭਰਾ, ਕਿਸ ਗੱਲ ਤੇ? ਮਾਂ ਮੇਰੀ। ਹਾਂ ਬਿਲਕੁਲ। ਕਹਿੰਦਾ ਹੁਣ ਵੱਡੇ ਹੋ ਗਏ, ਲੜਾਈ ਹੁਣ ਫੇਰ ਹੁੰਦੀ ਹੈ। ਕਹਿੰਦਾ ਹੁਣ ਕਿਉਂ ਹੁੰਦੀ ਹੈ? ਕਹਿੰਦਾ ਹੁਣ ਅਸੀਂ ਦੋਨੇ ਇੱਕ ਦੂਜੇ ਨੂੰ ਕਹਿੰਦੇ ਮਾਂ ਤੇਰੀ, ਯਾਨੀ ਜ਼ਿੰਮੇਵਾਰੀ ਜਿਹੜੀ ਹੈ ਦੂਜੇ ਤੇ ਸੁੱਟ ਰਹੇ ਹੈ। ਮਾਲ ਹੈ ਜਿਹੜਾ, ਪੈਸਾ ਹੈ, ਧਨ ਹੈ, ਸਾਰੀ ਪ੍ਰੋਪਰਟੀ, ਉਹ ਤਾਂ ਮੇਰੇ ਕੋਲ ਆ ਗਏ, ਪਰ ਮਾਂ ਤੇਰੀ ਹੈ। ਮੈਂ ਹੁਣ ਕੁਛ ਪਲ ਪਹਿਲਾਂ ਇਹ ਜ਼ਿਕਰ ਕੀਤਾ ਨਾ, ਡਿਵੀਜ਼ਨ ਹੋਈ ਤੇ ਉਹਦੇ ਦੋਸਤ ਨੇ ਪੁੱਛਿਆ ਬਈ ਡਿਵੀਜ਼ਨ ਹੋ ਗਈ, ਮੈਨੂੰ ਪਤਾ ਲੱਗਿਆ। ਕਹਿੰਦਾ ਹਾਂਜੀ, ਕੀ ਮਿਲਿਆ? ਕਹਿੰਦਾ ਵੀ ਮਾਲ ਮਰਤਾ, ਪੈਸੇ ਪੂਸੇ, ਜ਼ਮੀਨ ਜਾਇਦਾਦਾਂ ਦਾ ਭਰਾ ਸਾਰੇ ਵੰਡ ਕੇ ਲੈ ਗਏ, ਮੇਰੇ ਹਿੱਸੇ ਤਾਂ ਮਾਂ ਆਈ ਹੈ। ਤਾਂ ਉਹਨੇ ਫਿਰ ਸਹੀ ਕਿਹਾ ਸੀ ਨਾ ਵੀ ਦੁਨੀਆਂ ਦਾ ਸਭ ਤੋਂ ਅਮੀਰ ਆਦਮੀ। ਸਹੀ ਗੱਲ ਹੈ। ਆਸ਼ੀਰਵਾਦ ਤਾਂ ਕਹਿੰਦਾ ਤੇਰੇ ਨਾਲ ਹੈ, ਤੇ ਇਹ ਗੱਲ ਹੈ। ਤੇ ਗੱਲ ਤਾਂ ਹੈਗੀ ਹੈ ਜੀ, ਪਰ ਗੱਲ ਸਰ ਅੱਗੇ ਉਧਰੋਂ ਮੈਸੇਜ ਆ ਚੁੱਕਿਆ ਜੀ ਵਰਿੰਦਰਪਾਲ ਸਿੰਘ ਜੀ ਦਾ ਵੀ, ਕਹਿੰਦੇ ਨੇ ਜੀ 11:10 ਮੈਨੂੰ ਲੱਗਦਾ ਪੂਰੇ ਹੋ ਚੁੱਕੇ ਹੋਣਗੇ। ਰਚਨਾ ਦੀ ਗੱਲ ਹੈ ਜੀ, ਤੇ ਨਾਲ ਨਾਲ ਇੱਕ ਆਪਣੇ ਕੋਲੇ ਮੈਸੇਜ ਹੈ ਜੀ, ਆਪਣਾ ਇਹ ਸੀਗਾ ਜੀ, ਮੈਨੂੰ ਲੱਗਦਾ ਇੱਕ ਹਰਦੁਆਰੀ ਲਾਲ ਜੀ ਦਾ ਵੀ ਮੈਸੇਜ ਆ ਗਿਆ, ਪਰ ਉਹ ਵੋਇਸ ਮੈਸੇਜ ਹੈ ਜੀ, ਉਹਨਾਂ ਨੂੰ ਆਪਾਂ ਬਾਅਦ ਸੁਣ ਸਕਾਂਗੇ। ਤੇ ਨਾਲ ਨਾਲ ਪਰਮਿੰਦਰ ਖਹਿਰਾ ਜੀ ਦਾ ਕੈਨੇਡਾ ਤੋਂ ਮੈਸੇਜ ਆਇਆ ਜੀ ਕਿ ਉਹਨਾਂ ਦੇ ਵੱਲੋਂ ਵੀ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਖਿਆ ਜਾਂਦਾ। ਸਤਿ ਸ੍ਰੀ ਅਕਾਲ ਜੀ। ਤੇ ਨਾਲ ਨਾਲ ਸਾਰੇ ਸਰੋਤਿਆਂ ਨੂੰ ਈਦ ਦੀਆਂ ਮੁਬਾਰਕਾਂ ਦਿੰਦੇ ਨੇ ਜੀ। ਤੇ ਹਾਂਜੀ ਸਰ, ਇਹਨਾਂ ਨੂੰ ਰਚਨਾ ਫਿਰ ਹੈਗੀ ਹੈ ਜੀ ਕੋਈ ਅੱਜ? ਰਚਨਾ ਹਾਂ ਹੈ, ਜਰੂਰ। ਲੋ ਜੀ ਵਰਿੰਦਰ ਜੀ, ਮੈਨੂੰ ਲੱਗਦਾ ਟਾਈਮ ਦੇ ਉੱਤੇ ਆਪਾਂ ਰਚਨਾ ਸ਼ੁਰੂ ਕਰਨ ਲੱਗੇ ਹਾਂ। ਅੱਜ ਦੀ ਰਚਨਾ ਨਾ ਜੀ, ਹਾਂਜੀ, ਇਹਦਾ ਟਾਈਟਲ ਹੈ ਚਾਹੇ ਤੈਨੂੰ ਜ਼ਿੰਮੇਵਾਰੀ ਸਮਝ ਲਓ ਤੇ ਚਾਹੇ ਇਹਨੂੰ ਫਰਜ਼ ਸਮਝ ਲਓ, ਦੋਨਾਂ ਚ ਜਿਹੜਾ ਦਿਲ ਕਰਦਾ ਉਹ ਰੱਖ ਲੈਣਾ ਆਪ ਹੀ। ਵਾਹ ਜੀ ਵਾਹ, ਠੀਕ ਹੈ ਜੀ। ਸਮਝ ਲਈ ਜੇ ਜ਼ਿੰਮੇਵਾਰੀ, ਸਤਨਾ ਤੇ ਗੌਰ ਕਰਨਾ ਗੁਰਜੀਤ ਜੀ, ਹਾਂਜੀ, ਸਮਝ ਲਈ ਜੇ ਜ਼ਿੰਮੇਵਾਰੀ, ਜ਼ਿੰਦਗੀ ਬਣ ਜਾਊ ਬੜੀ ਪਿਆਰੀ। ਵਾਹ ਜੀ ਵਾਹ। ਫਰਜ਼ਾਂ ਦੀ ਵੀ ਗੱਲ ਕਰਾਂਗੇ, ਬੁਰਾਈਆਂ ਨਾਲ ਜੰਗ ਲੜਾਂਗੇ। ਠੀਕ ਹੈ ਜੀ। ਕਦਮ ਕਦਮ ਤੇ ਸਾਹਸ ਰੱਖਣਾ, ਇੱਕ ਚੰਗਾ ਸ਼ਰੋਤਾ ਹੈ ਬਣਨਾ। ਠੀਕ ਹੈ ਜੀ। ਇਹਨਾਂ ਗੁਣਾਂ ਨੂੰ ਜ਼ਰੂਰ ਅਪਣਾਓ, ਆਪਣਾ ਜੀਵਨ ਸੁਖਦ ਬਣਾਓ। ਬਣਨਾ ਪੈਣਾ ਆਗਿਆਕਾਰੀ, ਅੱਗੇ ਵਧਣ ਦੀ ਕਰੋ ਤਿਆਰੀ। ਮੈਂ ਤੂੰ ਤੂੰ ਕੰਮ ਨਾ ਆਵੇ, ਮੈਂ ਤੂੰ ਤੂੰ ਕੰਮ ਨਾ ਆਵੇ, ਇਹ ਤਾਂ ਸਭ ਦਾ ਮਨ ਦੁਖਾਵੇ। ਠੀਕ ਹੈ ਜੀ। ਵਾਹ ਜੀ ਵਾਹ। ਇੱਕ ਚੰਗੇ ਮਾਤਾ ਪਿਤਾ ਹੈ ਬਣਨਾ, ਇੱਕ ਚੰਗੀ ਔਲਾਦ ਹੈ ਬਣਨਾ,
ਇੱਕ ਚੰਗੇ ਗੁਰੂ ਦੀ ਸ਼ਰਨੀ ਜਾਣਾ ਇਸ ਜੀਵਨ ਨੂੰ ਹੈ ਸਫਲ ਬਣਾਉਣਾ। ਵਾਹ ਜੀ, ਸਮਝ ਲਈ ਜੇ ਜਿੰਮੇਵਾਰੀ ਜ਼ਿੰਦਗੀ ਬਣ ਜਾਓ ਬੜੀ ਪਿਆਰੀ। ਇਹ ਸਤਨਾਮ ਭੇਟ ਕਰਦਾ ਜੀ, ਪੇਸ਼ ਕਰਨਾ ਤੁਹਾਡੇ ਸਾਰਿਆਂ ਵਾਸਤੇ। ਵਾਹ ਸਰ, ਬਹੁਤ ਹੀ ਵਧੀਆ, ਬਹੁਤ ਵਧੀਆ ਰਚਨਾ ਜੀ। ਤੇ ਨਾਲ ਨਾਲ ਜੀ ਜਿਹੜਾ ਹਰਦੁਆਰੀ ਲਾਲ ਜੀ ਦਾ ਮੈਸੇਜ ਸੁਨੇਹਾ ਆਇਆ ਜੀ, ਉਹ ਕਹਿੰਦੇ ਵੀ ਮੇਰੀ ਸਿਹਤ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਬੈਟਰ ਹੈ। ਤੇ ਮੈਂ ਨਰਿੰਦਰ ਕੁਮਾਰ ਜੀ ਨੂੰ ਵੀ ਪੈਰ ਭਰੀ ਸਤਿ ਸ੍ਰੀ ਅਕਾਲ ਕਰਦਾ, ਨਾਲ ਨਾਲ ਸਾਰੇ ਸਮੂਹ ਸਰੋਤਿਆਂ ਨੂੰ ਤੇ ਨਾਲ ਨਾਲ ਬਚਿੱਤਰ ਸਿੰਘ ਜੀ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਆਖਦਾ ਵੀ ਮੈਂ ਜਲਦੀ ਤੋਂ ਜਲਦੀ ਰੇਡੀਓ ਚੈਨ ਪਰਦੇਸੀ ਦੇ ਨਾਲ ਰਾਬਤਾ ਬਣਾਉਂਗਾ। ਹੁਣ ਮੇਰੀ ਸਿਹਤ ਅੱਗੇ ਨਾਲ ਠੀਕ ਹੋਵੇ, ਜਲਦੀ ਸਿਹਤਮੰਦ ਹੋਣ, ਉਹਨਾਂ ਲਈ ਸਾਡੀਆਂ ਜਿਹੜੀਆਂ ਕਾਮਨਾਵਾਂ ਹੈ, ਮਹਾਰਾਜ ਨੂੰ ਪ੍ਰਾਰਥਨਾ ਹੈ ਵੀ ਉਹਨਾਂ ਨੂੰ ਜਿਹੜੀ ਸਿਹਤ ਹੈ ਉਹਨਾਂ ਦੀ ਬਹੁਤ ਅੱਛੀ ਸਿਹਤ ਹੋਵੇ। ਪ੍ਰਚੰਡ ਪਰਦੇਸੀ ਤੇ ਪ੍ਰੋਗਰਾਮ ਤੇ ਇਸ ਪ੍ਰੋਗਰਾਮ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਸ਼ਿਰਕਤ ਕਰ, ਇਹਨਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਤੇ ਸਰ, ਗੱਲਬਾਤ ਆਪਾਂ ਜੇ ਫਰਜ਼ਾਂ ਦੀ ਕਰਨ ਲੱਗਿਆ ਫਿਰ ਅੱਗੇ ਆਪਣੇ ਗੱਲ ਹੈ ਜਿਹੜੀ ਜੀ, ਉਹ ਐਸਾ ਫਰਜ਼ ਹੈ ਮੈਨੂੰ ਲੱਗਦਾ ਸਮਝ ਨਹੀਂ ਆਉਂਦਾ ਸਰ ਵੀ ਮੈਂ ਕਿੰਨੀ ਕੁ ਰੇਸ਼ੋ ਕੱਢਾਂ, 50-50 ਕਰਾਂ, 50-50 ਜਾਂ ਫਿਰ ਕਿੰਨੀ, ਪਰ ਉਹ ਗੱਲ ਹੈ ਜੀ ਪ੍ਰਕਿਰਤੀ ਦੇ ਵਾਸਤੇ ਅਸੀਂ ਕਿੰਨਾ ਕੁ ਫਰਜ਼ ਨਿਭਾ ਰਹੇ ਹਾਂ। ਹਾਂਜੀ, ਦੇਖੋ ਤੁਹਾਡੇ ਨਾਲ ਹੀ ਮੈਂ ਗੱਲ ਕਰਦਾ ਜਵਾਬ ਦੇਣ ਵਾਸਤੇ। ਸਹੀ ਗੱਲ ਹੈ ਜੀ। ਕਿੰਨੇ ਭੈਣ ਭਰਾ ਤੁਸੀਂ? ਅਸੀਂ ਜੀ ਦੋ ਬ੍ਰਦਰ ਇੱਕ ਭੈਣ। ਮਾਤਾ ਪਿਤਾ ਨੇ ਜਨਮ ਦਿੱਤਾ ਪਾਲਿਆ ਨਾ, ਚੰਗਾ ਪੜਾਇਆ ਕਿ ਨਾ ਪੜਾਇਆ? ਬਿਲਕੁਲ ਜੀ, ਇੱਕ ਕਾਬਲ ਬਣਾਇਆ ਨਾ ਇਨਸਾਨ। ਠੀਕ ਹੈ ਜੀ। ਹਾਂਜੀ, ਅੱਜ ਸਮਾਜ ਦੇ ਵਿੱਚ ਅਗਰ ਤੁਸੀਂ ਸਿਰ ਚੱਕ ਕੇ ਤੁਰਦੇ ਹੋ, ਛਾਤੀ ਤੰਦ ਕੇ ਤੁਰਦੇ ਹੋ, ਤਾਂ ਇਹਦੇ ਪਿੱਛੇ ਤੁਹਾਡੇ ਮਾਤਾ ਪਿਤਾ ਦਾ ਬਹੁਤ ਯੋਗਦਾਨ ਹੈ, ਬਹੁਤ ਜ਼ਿਆਦਾ ਯੋਗਦਾਨ। ਆਪਾਂ ਤਾਂ ਪੁੱਛ ਵੀ ਨਹੀਂ ਆਪਣਾ ਕੀ, ਇਹ ਤਾਂ ਮਾਤਾ ਪਿਤਾ ਦਾ ਯੋਗਦਾਨ ਹੈ, ਉਹਨਾਂ ਨੇ ਸਾਨੂੰ ਕਾਬਲ ਬਣਾਇਆ। ਇਹ ਜਿਹੜਾ ਇਨਪੁੱਟ ਤੁਹਾਨੂੰ ਮਾਂ ਪਿਓ ਤੋਂ ਮਿਲਿਆ, ਹਾਂਜੀ, ਹੁਣ ਤੁਹਾਡੇ ਅੱਗੇ ਤਿੰਨ ਬੱਚੇ, ਹਾਂਜੀ, ਤੁਹਾਡੇ ਇੱਕ ਬੇਟਾ ਜੀ, ਇੱਕ ਬੇਟਾ। ਹੁਣ ਤੁਸੀਂ ਜੋ ਕੁਛ ਮਾਤਾ ਪਿਤਾ ਤੋਂ ਪ੍ਰਾਪਤ ਕੀਤਾ ਉਹਨੂੰ ਸਵਾਇਆ ਕਰਕੇ ਆਪਣੇ ਬੱਚੇ ਨੂੰ ਦੇ ਰਹੇ ਹੋ, ਹਾਂਜੀ, ਹਿਸਾਬ ਲਾ ਲਓ ਦੇ ਰਹੇ ਹੋ ਕਿ ਨਹੀਂ ਦੇ ਰਹੇ। ਠੀਕ ਹੈ ਜੀ। ਮੇਰਾ ਬੇਟਾ ਮੇਰੇ ਤੋਂ ਵੀ ਜ਼ਿਆਦਾ ਵਧੀਆ ਕਾਮਯਾਬ ਇਨਸਾਨ ਦਾ ਹੈ। ਸਹੀ ਹੈ ਜੀ। ਦੇਖੋ ਨਾ, ਇਹ ਜੋ ਕੁਛ ਸਾਨੂੰ ਗਿਫਟ ਮਿਲਿਆ ਮਾਂ ਪਿਓ ਤੋਂ, ਨੇਚਰ ਤੋਂ, ਹਾਂਜੀ, ਉਹ ਇਨਪੁੱਟ ਅਸੀਂ ਆਪਣੀ ਜਨਰੇਸ਼ਨ ਨੂੰ ਦਿੰਨੇ ਆ, ਸਹੀ ਡਾਇਰੈਕਸ਼ਨ ਦਿੰਨੇ ਆ, ਹਾਂਜੀ, ਸਹੀ ਡਾਇਰੈਕਸ਼ਨ ਚ ਜਾਵੇ ਔਰ ਕਾਮਯਾਬ ਹੋਵੇ। ਬਿਲਕੁਲ, ਜਾਂ ਪੰਜਾਹ ਨੀ ਤੁਸੀਂ ਇਹਨੂੰ ਕਹਿ ਸਕਦੇ, ਤੁਸੀਂ ਆਪਣਾ ਆਪਣਾ ਰੋਲ ਦੇਖੋ, ਤੁਸੀਂ 100% ਮਾਤਾ ਪਿਤਾ ਤੋਂ ਲਿਆ ਕੇ 100% ਦੇ ਰਹੇ ਹੋ? ਬਿਲਕੁਲ ਜੀ, ਵਧਾ ਕੇ ਦੇ ਰਹੇ ਹੋ ਆਪਣੀ ਜਨਰੇਸ਼ਨ ਨੂੰ, ਹਾਂਜੀ, ਉਹਦੀ ਦੇਖਭਾਲ, ਉਹਦੀ ਪੜਾਈ। ਸਾਡੇ ਵੇਲੇ ਦੀਆਂ ਪੜਾਈਆਂ ਜਿਹੜੀਆਂ ਨਾ, ਸਾਡਾ ਜਿਹੜਾ ਬਸਤਾ ਸੀ ਉਹਦੇ ਤੋਂ ਕਿਤੇ ਜਿਹੜਾ ਭਾਰਾ ਬਸਤਾ ਤਾਂ ਅੱਜ LKG ਕਲਾਸ ਦੇ ਬੱਚੇ ਦਾ। ਬਿਲਕੁਲ ਜੀ, ਜਿਸ ਦੌਰ ਚ ਅਸੀਂ ਪੜੇ ਹਾਂ, ਹਾਂਜੀ, ਹੁਣ ਬਹੁਤ ਜ਼ਿਆਦਾ ਜ਼ਿੰਮੇਵਾਰੀ ਵੱਧ ਗਈ ਹੈ ਮਾਤਾ ਪਿਤਾ ਦੀ ਪੜਾਈ ਦੇ ਸਿਲਸਿਲੇ ਚ। ਸਹੀ ਗੱਲ ਹੈ ਜੀ, ਬਹੁਤ ਫਰਕ। ਬਿਲਕੁਲ ਸਰ, ਜਿਵੇਂ ਗੱਲ ਕਰੀਏ ਤੁਸੀਂ ਬਸਤੇ ਦੀ, ਤੇ ਮੈਨੂੰ ਲੱਗਦਾ ਜਦੋਂ ਅਸੀਂ ਪੜ੍ਹਦੇ ਸੀ ਅਸੀਂ ਤਾਂ ਉਦੋਂ ਵੀ ਥੋੜਾ ਜਿਹਾ ਭੱਜਦੇ ਸੀਗੇ, ਤੇ ਹੁਣ ਮੈਨੂੰ ਲੱਗਦਾ ਗਾਹਾਂ ਫਿਰ ਜਵਾਕਾਂ ਨੇ ਜਦੋਂ ਪੜ੍ਹਾਈ ਸ਼ੁਰੂ ਹੋਈ ਤਾਂ ਫਿਰ ਉਦੋਂ ਵੀ ਸਾਨੂੰ ਪੜ੍ਹਾਈ ਕਰਨੀ ਪੈ ਗਈ। ਬਿਲਕੁਲ, ਸਾਡੇ ਵੇਲੇ ਮਾਤਾ ਪਿਤਾ ਨਹੀਂ ਸੀ ਪੜ੍ਹਦੇ, ਬਸਤਾ ਦਿੰਦੇ ਸੀ, ਸਕੂਲ ਜਾਂਦੇ ਸੀ ਆਪਾਂ, ਸਾਡੀ ਫੀਸ ਦਿੰਦੇ ਸੀ। ਸਹੀ ਗੱਲ ਹੈ। ਮਗਰ ਅੱਜ ਦੀ ਜਿਹੜੀ ਜਨਰੇਸ਼ਨ ਸਕੂਲ ਜਾ ਰਹੀ ਹੈ, ਹਾਂਜੀ, ਸਟੱਡੀ ਦੇ ਵਿੱਚ ਬੜਾ ਫਰਕ ਪੈ ਚੁੱਕਿਆ, ਸਿਸਟਮ ਦੇ ਵਿੱਚ ਬੜਾ ਫਰਕ ਪੈ ਚੁੱਕਿਆ। ਸਹੀ ਹੈ। ਇਹ ਦੇਖੋ, ਇੱਕ ਤਰਾਜੂ ਵਾਂਗੂ ਜੀਵਨ ਜੀਣਾ, ਹਾਂਜੀ, ਉਹ ਸਾਨੂੰ ਹਰ ਵੇਲੇ ਸੁਖਾਵਾਂ ਰੱਖੂਗਾ। ਸਹੀ ਹੈ ਜੀ। ਕਿ ਇੱਕ ਮਾਤਾ ਪਿਤਾ ਦੇ ਤੌਰ ਤੇ, ਇੱਕ ਪਿਤਾ ਦੇ ਤੌਰ ਤੇ ਅਸੀਂ ਗੜਬੜ ਕਰਾਂਗੇ, ਜਿਹੜਾ ਨਾ ਉੱਥੇ ਗੜਬੜ ਹੋ ਜਾਣੀ ਹੈ। ਠੀਕ ਹੈ ਜੀ। ਬੈਲੈਂਸਡ ਗੱਲ ਹੋਣੀ ਚਾਹੀਦੀ, ਅਨੁਸ਼ਾਸਨ ਵਾਲੀ ਗੱਲ ਹੋਣੀ ਚਾਹੀਦੀ। ਤਾਂ ਬਚਪਨ ਦੇ ਵਿੱਚ ਜਿਹੜਾ ਜਦੋਂ ਸਾਡੀ ਜਿਹੜੀ ਜਨਰੇਸ਼ਨ ਹੈ, ਵਿਦਿਆਰਥੀ ਹੈ ਨਾ, ਵਿਦਿਆਰਥੀ ਹੋਵੇ, ਸੁਖਾਰਥੀ ਨਾ ਹੋਵੇ, ਇਹਨਾਂ ਨਾਲ ਸੁੱਖ ਦੇ ਦੇ ਉਹਨੂੰ, ਕਿਤੇ ਉਹ ਪੜ੍ਹਨਾ ਹੀ ਭੁੱਲ ਜੇ। ਬਿਲਕੁਲ ਜੀ, ਬਿਲਕੁਲ ਸਰ। ਜਿਵੇਂ ਹੁਣ ਤੁਸੀਂ ਸਕੂਲ ਦੀ ਗੱਲ ਕਰ ਲਈ ਸ਼ੁਰੂ, ਜਾਂ ਫਿਰ ਬਸਤੇ ਦੀ ਗੱਲ ਕਰ ਲਈ, ਹੈ ਨਾ ਜੀ, ਤੇ ਮੈਨੂੰ ਲੱਗਦਾ ਸਰ ਆਪਣੇ ਵੇਲੇ ਜਾਂ ਤੁਹਾਡੇ ਵੇਲੇ ਤਾਂ ਕਹਿੰਦੇ ਨੇ ਅਧਿਆਪਕ ਪੂਰਾ ਸਮਾਂ ਦਿੰਦੇ ਸੀ, ਤੇ ਬੱਚੇ ਵੀ ਉਹਨਾਂ ਤੋਂ ਡਰਦੇ, ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਣਾ ਫਰਜ਼
ਨਿਭਾਉਂਦੇ ਹੋਏ ਉਸ ਸਟੱਡੀ ਨੂੰ ਪੂਰਾ ਕੰਪਲੀਟ ਕਰਦੇ ਸੀ। ਪਰ ਅੱਜ ਕੱਲ ਕੀ ਅਧਿਆਪਕ ਆਪਣਾ ਫਰਜ਼ ਨਿਭਾ ਰਹੇ ਨੇ ਤੇ ਜਾਂ ਫਿਰ ਬੱਚੇ ਆਪਣਾ ਫਰਜ਼ ਨਿਭਾ ਰਹੇ ਨੇ? ਦੋਨੇ ਦੇਖੋ ਅੱਜ ਦੀ ਪੜ੍ਹਾਈ ਥੋੜੀ ਜਿਹੀ ਸਾਡੇ ਨਾਲੋਂ ਚੇਂਜ ਹੈ। ਠੀਕ ਹੈ ਜੀ। ਬੱਚਿਆਂ ਨੂੰ ਜਿਆਦਾ ਮਿਹਨਤ ਕਰਨੀ ਪੈਂਦੀ ਹੈ, ਮਾਤਾ ਪਿਤਾ ਉਹਦੀ ਮਦਦ ਕਰਦੇ ਔਰ ਟੀਚਰ ਵੀ ਉਹਦੀ ਪੂਰੀ ਮਦਦ ਕਰਦੇ। ਪਰ ਅੱਜ ਕੱਲ ਸਰ ਗੂਗਲ ਬਾਬਾ ਵੀ ਨਾਲ ਨਾਲ ਮਦਦ ਕਰੀ ਜਾਂਦਾ ਜੀ ਜਵਾਕਾਂ ਦੀ। ਤੁਸੀਂ ਗੂਗਲ ਬਾਬਾ ਇੱਕ ਪਾਸੇ ਰੱਖੋ, ਇਹਦੇ ਤੋਂ ਵੱਡੇ ਬਾਬੇ ਦਾ ਸਾਡੇ ਦਾਦਾ ਦਾਦੀ ਨਾਨਾ ਨਾਨੀ ਹਾਂਜੀ ਉਹਨਾਂ ਕੋਲ ਜਿਹੜਾ ਸਟਾਕ ਹੈ ਨਾ, ਠੀਕ ਹੈ ਜੀ, ਉਹਨਾਂ ਕੋਲ ਜਿਹੜਾ ਖਜ਼ਾਨਾ ਉਹਦਾ ਕੋਈ ਮੁਕਾਬਲਾ ਨਹੀਂ। ਗੂਗਲ ਤੇ ਆਪਾਂ ਹੀ ਲਿਖ ਰਹੇ ਹਾਂ, ਮੈਂ ਕੁਛ ਲਿਖਿਆ ਮੈਂ ਗੂਗਲ ਤੇ ਪਾ ਤਾ, ਹਾਂਜੀ ਤੁਹਾਨੂੰ ਮਿਲ ਗਿਆ, ਤੁਸੀਂ ਉਹਨੂੰ ਪੜ੍ਹਿਆ, ਵਾਹ ਜੀ ਵਾਹ, ਉਹਦਾ ਫਾਇਦਾ ਉਠਾ ਲਿਆ ਮੇਰੇ ਲਿਖਣ ਦਾ। ਹਾਂਜੀ ਅੱਜ ਆਪਾਂ ਜਿੰਨੀ ਗੱਲਬਾਤ ਕਰ ਰਹੇ ਹਾਂ ਇਹਦੇ ਚ ਕੋਈ ਨਾ ਕੋਈ ਕਿਸੇ ਨਾ ਕਿਸੇ ਇਨਸਾਨ ਨੂੰ ਸਰੋਤਾਂ ਨੂੰ ਜਿਹੜੀ ਅੱਛੀ ਗੱਲ ਲੱਗੂਗੀ ਉਹਦੇ ਤੇ ਅਮਲ ਕਰੇਗਾ ਕਿ ਨਹੀਂ ਕਰੇਗਾ? ਬਿਲਕੁਲ ਜੀ ਬਿਲਕੁਲ। ਤੁਹਾਨੂੰ ਸੰਗਰੂਰ ਦੇ ਇੱਕ ਕਪਲ ਟੀਚਰ ਦਾ ਅੱਜ ਜ਼ਰੂਰ ਜ਼ਿਕਰ ਕਰਾਂਗਾ। ਦੋ ਤਿੰਨ ਸਾਲ ਪਹਿਲਾਂ ਉਹਨਾਂ ਦੇ ਬਾਰੇ ਬਹੁਤ ਕੁਛ ਲਿਖ ਕੇ ਆਇਆ ਸੀ ਸਕੂਲ ਟਾਈਮ ਤੋਂ ਬਾਅਦ। ਠੀਕ ਹੈ ਜੀ। ਸਰਕਾਰੀ ਸਕੂਲ ਦੇ ਅੱਛਾ ਜੀ ਦੇਖੋ ਤੁਸੀਂ ਅੱਛਾ ਜੀ ਐਕਸਟਰਾ ਟਾਈਮ ਦਿੰਦੇ ਸੀ ਬੱਚਿਆਂ ਨੂੰ, ਮੰਨ ਲਓ ਸਕੂਲ 2 ਵਜੇ ਬੰਦ ਹੋਇਆ ਤਾਂ 5 ਵਜੇ ਤੱਕ ਉਹ ਆਪਣੀਆਂ ਕਲਾਸਾਂ ਐਸੀਆਂ ਚਲਾਉਂਦੇ ਸੀ ਦੋਨੇ ਮੀਆਂ ਬੀਬੀ। ਠੀਕ ਹੈ ਜੀ। ਜਿਹੜੇ ਬੱਚੇ ਉਹਨਾਂ ਤੋਂ ਪੜ੍ਹ ਕੇ ਵੀ ਗਏ ਹੋਏ ਸੀ ਨਾ ਵੱਡੀਆਂ ਕਲਾਸਾਂ ਚ ਚਲੇ ਗਏ, ਉਹ ਵੀ ਛੁੱਟੀ ਤੋਂ ਬਾਅਦ ਜਦੋਂ ਉੱਥੇ ਆਉਂਦੇ ਤਾਂ ਉਹ ਵੀ ਆਪਣੀ ਉਹਨਾਂ ਕੋਲ ਮਦਦ ਮੰਗਦੇ। ਅੱਛਾ ਜੀ। ਆਪਣੇ ਪ੍ਰਤੀ ਪੜ੍ਹਾਈ ਦੇ ਪ੍ਰਤੀ ਉਹਨਾਂ ਤੋਂ ਗਾਈਡਲਾਈਨ ਲੈਂਦੇ। ਠੀਕ ਹੈ। ਟੀਚਰ ਅੱਜ ਦਾ ਵੀ ਬਹੁਤ ਮਿਹਨਤ ਕਰਦਾ, ਏ ਸੀ ਐਨ ਏ ਕਹਿ ਦਿੰਦੀ। ਠੀਕ ਹੈ। ਟੀਚਰ ਕੁਛ ਨਹੀਂ ਕਰਦਾ ਨਹੀਂ, ਗੁਰੂ ਹੈ, ਗੁਰੂ ਦਾ ਕੰਮ ਤਾਂ ਦੇਖੋ ਦੇਣਾ ਹੈ। ਵਾਹ ਜੀ ਵਾਹ। ਦਿਮਾਗ ਦੇ ਹਨੇ ਰਹੇ ਜਿਹੜੇ ਨਾ ਸਾਡੇ ਭਰੇ ਹੁੰਦੇ ਆ ਦਿਮਾਗ ਦੇ ਵਿੱਚ, ਉਹਨਾਂ ਨੂੰ ਛੰਨ ਵੱਲ ਲੈ ਕੇ ਜਾਂਦਾ ਉਹ। ਬਿਲਕੁਲ ਜੀ। ਇੱਕ ਛੋਟੀ ਗੱਲ ਥੋੜੀ ਹੈ। ਬਿਲਕੁਲ ਸਰ, ਛੋਟੀ ਗੱਲ ਨਾ ਸਮਝੋ, ਛੋਟੀ ਗੱਲ ਹੈ। ਅਗਲੀ ਗੱਲਬਾਤ ਸਰ ਕਰੀਏ ਜੀ, ਵੀ ਦੇਸ਼ ਪ੍ਰਤੀ ਅਸੀਂ ਆਪਣੇ ਫਰਜ਼ਾਂ ਨੂੰ ਕਿੱਦਾਂ ਭੁੱਲਦੇ ਜਾ ਰਹੇ ਹਾਂ? ਹਾਂਜੀ ਹਾਂਜੀ। ਦੇਸ਼ ਪ੍ਰਤੀ ਅਸੀਂ ਆਪਣੇ ਫਰਜ਼ਾਂ ਨੂੰ ਕਿੱਦਾਂ ਭੁੱਲਦੇ ਜਾ ਰਹੇ ਹਾਂ ਜੀ? ਯੈਸ, ਜਿਹੜਾ ਇਹ ਭੁੱਲ ਰਹੇ ਹਾਂ ਇਹ ਬੜਾ ਦੁਖਾਵਾਂ ਹੈ। ਮੈਂ ਅਕਸਰ ਆਪਣੀ ਗੱਲਬਾਤ ਦੇ ਵਿੱਚ ਇਹ ਬੇਨਤੀ ਕਰਦਾ ਹੁੰਦਾ ਵੀ ਜਦੋਂ ਵੀ ਤੁਹਾਨੂੰ ਕੋਈ ਫੌਜ ਦਾ ਆਰਮੀ ਦਾ ਬੰਦਾ ਮਿਲੇ, ਰਿਸਪੈਕਟ ਹੈ ਮੋਰ ਹਰ। ਠੀਕ ਹੈ ਜੀ। ਕੁਛ ਪਲ ਰੋਕੋ, ਪਤਾ ਜੀ ਜ਼ਰੂਰ ਬੁਲਾਓ। ਠੀਕ ਹੈ ਜੀ। ਕਿਉਂ ਆਪਾਂ ਦੇਖੋ ਅੱਜ ਤੁਸੀਂ ਵੀ ਘਰੇ ਬੈਠੋ, ਮੈਂ ਵੀ ਘਰੇ ਹਾਂ, ਮੈਂ ਵੀ ਏਸੀ ਚ ਬੈਠਾ, ਜਿਹੜੀ ਅਸੀਂ ਇਹ ਮੌਜ ਮਾਣ ਰਹੇ ਹਾਂ ਨਾ ਉਹਨਾਂ ਦੇ ਸਿਰ ਤੇ ਹੈ, ਉਹਨਾਂ ਦੀ ਬਦੌਲਤ ਹੈ। ਠੀਕ ਹੈ ਜੀ। ਉਹ ਸਰਹੱਦਾਂ ਤੇ ਕਾਇਮ ਨੇ, ਸਾਡੀ ਹਿਫਾਜ਼ਤ ਕਰ ਰਹੇ ਹੈ ਤੇ ਅਸੀਂ ਮੌਜ ਮਨਾ ਰਹੇ ਹਾਂ ਆਰਾਮ, ਸਾਡੇ ਕੋਲ ਆਰਾਮ ਹੈ। ਬਿਲਕੁਲ ਬਿਲਕੁਲ। ਸਾਡੇ ਆਰਾਮ ਦੀ ਕੀਮਤ ਉਹ ਦਿੰਦੇ ਆ। ਹਾਂਜੀ। ਇੱਥੋਂ ਤੱਕ ਮੈਨੂੰ ਥੋੜਾ ਜਿਹਾ ਯਾਦ ਆ ਰਿਹਾ, ਵਿਕਰਮ ਬੱਤਰਾ ਜੀ ਨੇ ਇਹ ਗੱਲ ਕਹੀ ਸੀਗੀ, ਕੈਪਟਨ ਵਿਕਰਮ ਬੱਤਰਾ ਜੀ। ਅੱਛਾ ਜੀ। ਉਹਨਾਂ ਨੇ ਇੱਕ ਥਾਂ ਲਿਖਿਆ ਸੀਗਾ ਆਪਣੇ ਪਰਿਵਾਰ ਵਾਸਤੇ ਵੀ ਜਾਂ ਤਾਂ ਮੈਂ ਤਿਰੰਗਾ ਲਹਿਰਾ ਕੇ ਆਊਂਗਾ ਜਾਂ ਤਿਰੰਗੇ ਚ ਲਿਪਟ ਕੇ ਆਊਂਗਾ। ਵਾਹ ਜੀ ਵਾਹ, ਸਲਿਊਟ ਹੈ ਸਰ। ਦੇਖੋ ਸਭ ਤੋਂ ਪਹਿਲਾਂ ਸਰ ਇਸੇ ਗੱਲ ਦੇ ਉੱਤੇ ਉਹਨਾਂ ਨੂੰ ਸਲਿਊਟ ਹੈ, ਕਿਉਂਕਿ ਬੜਾ ਵੱਡਾ ਜਜ਼ਬਾ ਤੇ ਬੜਾ ਫਰਜ਼ ਨਿਭਾਇਆ ਉਹਨਾਂ ਨੇ ਆਪਣੀ ਇਸ ਗੱਲ ਦੇ ਵਿੱਚ ਵੀ ਤੇ ਜ਼ਿੰਮੇਵਾਰੀ ਵੀ ਸਮਝੀ। ਹਾਂਜੀ ਬਿਲਕੁਲ। ਤੁਸੀਂ ਇਹ ਛੋਟੀ ਗੱਲ ਹੈ, ਬਹੁਤ ਵੱਡੀ ਗੱਲ ਹੈ ਸਰ। ਫਿਰ ਇਹ ਜਜ਼ਬਾ ਪੈਦਾ ਕਰਨਾ, ਫੌਜ ਦੀ ਟ੍ਰੇਨਿੰਗ ਲੈਣੀ, ਮੈਂ ਤਾਂ ਕਈ ਵਾਰੀ ਸੋਚਦਾ ਹੁੰਦਾ ਵੀ ਸਾਡੀ ਸਰਕਾਰ ਨੂੰ ਇੱਦਾਂ ਦਾ ਕੰਮ ਕਰਨਾ ਚਾਹੀਦਾ 11ਵੀਂ ਤੇ 12ਵੀਂ। ਤੇ ਸਰ ਸਾਡੇ ਨਾਲ ਇੱਕ ਸਰੋਤਾ ਜੁੜ ਚੁੱਕੇ ਨੇ ਜੀ, ਸਮਾਂ ਸਵਾਗਤ ਹੈ ਜੀ ਰੇਡੀਓ ਚੰਨ ਪਰਦੇਸੀ ਤੇ ਆਪਣੇ ਨਾਲ ਜੀ ਪਰਮਿੰਦਰ ਖਹਿਰਾ ਜੀ ਕੈਨੇਡਾ ਤੋਂ ਜੁੜ ਚੁੱਕੇ ਨੇ ਤੇ ਸਮਾਂ ਆਪਣੇ ਕੋਲ ਸੀਮਤ ਹੈ ਜੀ। ਪਰਮਿੰਦਰ ਜੀ ਸਤਿ ਸ੍ਰੀ ਅਕਾਲ। ਪਰਮਿੰਦਰ ਜੀ ਨਰਿੰਦਰ ਸਰ ਜੀ ਬਹੁਤ ਸੋਹਣੀਆਂ ਤੁਸੀਂ ਗੱਲਾਂ ਕਰ ਰਹੇ ਹੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਜੀ। ਗੁਰਜੀਤ ਸਿੰਘ ਜੀ ਧੰਨਵਾਦ, ਤੁਸੀਂ ਇਹਨਾਂ ਦੇ ਵਿਚਾਰ ਬੜੇ ਕੀਮਤੀ ਨੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਮੇਰਾ ਸਵਾਲ ਇਹ ਹੈ ਜੀ, ਜਿਹੜੀ ਇਹ ਦੌੜ ਲੱਗੀ ਆ, ਮੇਰੇ ਘਰ ਉਦੋਂ ਵੱਡਾ ਘਰ, ਮੇਰੀ ਕੋਠੀ ਉਦੋਂ ਵੱਡੀ, ਮੇਰੇ ਕੋਲ ਵੱਡੀ ਕਾਰ ਹੋਵੇ ਔਰ ਇੱਕ ਦੂਜੇ ਤੋਂ ਅਸੀਂ ਕੱਪੜੇ ਵਧੀਆ ਪਾਈਏ, ਬ੍ਰਾਂਡ ਨੇਮ ਪਾਈਏ, ਬੇਰੁਜ਼ਗਾਰੀ ਇੰਨੀ ਆ, ਮਾਂ ਪਿਓ ਪਤਾ ਨੀ ਕਿੱਥੋਂ ਪੈਸੇ ਲਿਆ ਲਿਆ ਕੇ ਦੇਣਗੇ, ਚੰਗਾ ਫੋਨ, ਵੱਡਾ ਫੋਨ,
ਸਾਡੇ ਕੈਨੇਡਾ ਦੇ ਵਿਚ ਵੀ ਛੋਟਾ ਘਰ ਤੋਂ ਵੱਡਾ ਘਰ, ਵੱਡੇ ਘਰ ਤੋਂ ਹੋਰ ਵੱਡਾ ਘਰ, ਉਸ ਤੋਂ ਦੋ ਘਰ, ਤਿੰਨ ਘਰ, ਚਾਰ ਘਰ, ਇਹ ਦੌੜ ਜਿਹੜੀ ਲੱਗੀ ਆ, ਸ਼ਾਂਤੀ ਬੰਦਾ ਕਿੱਥੇ ਆ? ਹਨਾ, ਪੀਸ ਆਫ ਮਾਇੰਡ ਮੇਰੇ ਖਿਆਲ ਦੇ ਵਿਚ ਤੇ ਸਭ ਤੋਂ ਵੱਡੀ ਜਿਹੜੀ ਦੌਲਤ ਅੱਜ ਕੱਲ ਆ ਉਹ ਤੇ ਪੀਸ ਆਫ ਮਾਇੰਡ ਆ, ਸਿਹਤ ਆ। ਹਾਂਜੀ, ਇਹਨਾਂ ਬਾਰੇ ਤੁਸੀਂ ਕੀ ਵਿਚਾਰ ਦਿਓਗੇ? ਹਾਂਜੀ, ਮਿਹਰਬਾਨੀ। ਦੇਖੋ, ਬਹੁਤ ਬਹੁਤ ਧੰਨਵਾਦ ਜੀ। ਪਰਮਿੰਦਰ ਜੀ ਦਾ, ਸਵਾਲ ਬੜਾ ਵਾਜਿਬ ਹੈ ਔਰ ਬੜਾ ਦਮ ਹੈ ਇਸ ਸਵਾਲ ਚ। ਸਮਾਂ ਹੈਗਾ ਨਾ ਗੁਰਜੀਤ ਜੀ ਆਪਣੇ ਕੋਲੇ ਗੱਲ ਕਰਨ ਦਾ? ਸਰ, ਆਪਣੇ ਕੋਲੇ 2 ਮਿੰਟ ਨੇ ਜੀ। ਹੋਰ ਨੇ ਪਰਮਿੰਦਰ ਜੀ, ਤੁਸੀਂ ਜਲਦੀ ਨੰਬਰ ਨੋਟ ਕਰ ਲੋ, 9815-2345-6-7, ਅੱਗੇ 91 ਲਾ ਲੈਣਾ। ਬਿਲਕੁਲ ਜੀ, ਤੁਸੀਂ ਵਟਸਐਪ ਤੇ ਮੇਰੇ ਨਾਲ ਜੁੜ ਸਕਦੇ ਹੋ, ਕਿਉਂਕਿ ਸਵਾਲ ਏਡਾ ਤੁਹਾਡਾ ਕੀਮਤੀ, ਇਹਨਾਂ ਨੇ ਹੁਣੀ ਦੱਸਿਆ ਵੀ ਮਿੰਟ ਹੀ 2 ਰਹਿ ਗਏ। ਇਹ ਦੌੜ ਤੋਂ ਸਾਨੂੰ ਬਾਹਰ ਹੋਣਾ ਪੈਣਾ, ਜਰਾ ਦੌੜ ਤੋਂ ਬਾਹਰ ਹੋ ਕੇ ਦੇਖ ਲੋ, ਜੀਵਨ ਚ ਆਨੰਦ ਹੀ ਆਨੰਦ ਰਹੇਗਾ, ਖੁਸ਼ੀ ਰਹੇਗੀ। ਹਾਂਜੀ, ਜੀਵਨ ਦੇ ਉੱਤੇ ਕੋਈ ਵੀ ਸਾਈਨ ਆਫ ਸਟ੍ਰੈਸ, ਸਾਈਨ ਆਫ ਡਿਪਰੈਸ਼ਨ ਤੋਂ ਬਾਹਰ ਹੋ ਜਾਏਗਾ। ਬਿਲਕੁਲ ਜੀ, ਉਹ ਕਹੇਗਾ ਮੈਂ ਇੱਥੇ ਨਹੀਂ ਰਹਿਣਾ, ਬੰਦਾ ਦੌੜ ਤੋਂ ਹੀ ਬਾਹਰ ਹੋ ਗਿਆ। ਹਾਂਜੀ, ਦੌੜ ਵਾਲੇ ਬੰਦੇ ਚਾਹੀਦੇ ਆ ਜਿਨ੍ਹਾਂ ਦੇ ਦਿਮਾਗ ਤੇ ਮੈਂ ਬੋਝ ਪਾਵਾਂ, ਵਾਹ ਜੀ, ਡਿਪਰੈਸ਼ਨ ਚ ਰੱਖਾਂ ਜਿਨ੍ਹਾਂ ਨੂੰ ਮੈਂ। ਸਹੀ ਹੈ, ਕਿਉਂਕਿ ਸਵਾਲ ਤਾਂ ਬੜਾ ਹੈਗਾ, ਜਿਹੜਾ ਉੱਤਰ ਸੀ ਹਾਲੇ ਬਹੁਤ ਅੱਗੇ ਜਾਣਾ ਸੀਗਾ, ਸਮੇਂ ਦੀ ਘਾਟ ਹੋਣ ਕਰਕੇ ਸਮੱਸਿਆ ਆ ਗਈ ਆਪਾਂ ਨੂੰ। ਬਿਲਕੁਲ ਸਰ, ਆਪਾਂ ਕਿਤੇ ਨਾ ਕਿਤੇ ਇਸ ਸਵਾਲ ਦਾ ਜਵਾਬ ਆਪਾਂ ਫੇਰ ਕਿਸੇ ਦਿਨ ਜ਼ਰੂਰ ਕੱਢਾਂਗੇ ਜੀ, ਕਿਉਂਕਿ ਬਹੁਤ ਵਧੀਆ ਸਵਾਲ ਸੀ। ਤੇ ਨਾਲ ਨਾਲ ਮੈਂ ਸਾਰੇ ਸਰੋਤਿਆਂ ਨੂੰ ਵੀ ਬੇਨਤੀ ਕਰੂੰਗਾ ਜੀ ਵੀ ਤੁਸੀਂ ਕੋਈ ਵੀ ਸਵਾਲ ਰੱਖਣਾ ਹੁੰਦਾ ਤਾਂ ਸਮੇਂ ਨੂੰ ਸਮਝਦੇ ਹੋਏ ਪਹਿਲਾਂ ਹੀ ਕਾਲ ਮਿਲਾ ਕੇ, ਸਮੇਂ ਦੇ ਨਜ਼ਾਕਤ ਨੂੰ ਸਮਝਦੇ ਹੋਏ ਉਸ ਸਵਾਲ ਨੂੰ ਰੱਖ ਦਿਓ, ਕਿਉਂਕਿ ਕਿਤੇ ਨਾ ਕਿਤੇ ਲਾਸਟ ਦੇ ਵਿੱਚ ਬੜੀ ਦਿੱਕਤ ਆ ਜਾਂਦੀ ਹੈ। ਜਿਵੇਂ ਪਰਮਿੰਦਰ ਜੀ, ਤੁਹਾਡਾ ਸਵਾਲ ਬਹੁਤ ਹੀ ਜ਼ਿਆਦਾ ਵਧੀਆ ਵਾਜਬ ਹੈ, ਪਰ ਸਮਾਂ ਸਾਨੂੰ ਕਹਿੰਦੇ ਨੇ ਅੱਗੇ ਇਜਾਜ਼ਤ ਨਹੀਂ ਦਿੰਦਾ। ਤੇ ਨਰਿੰਦਰ ਜੀ, ਤੁਹਾਡਾ ਵੀ ਜਾਂਦੇ ਜਾਂਦੇ ਤੁਸੀਂ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਤੇ ਬਹੁਤ ਬਹੁਤ ਧੰਨਵਾਦ। ਬਸ, ਆਗਿਆਕਾਰੀ ਤੇ ਅਨੁਸ਼ਾਸਨ, ਵਾਹ ਜੀ, ਬਸ ਦੋ ਚੀਜ਼ਾਂ। ਇੱਕ ਕਾਮਯਾਬ ਇਨਸਾਨ ਬਣਨ ਵਾਸਤੇ ਸਾਨੂੰ ਆਗਿਆਕਾਰੀ ਹੋਣਾ ਚਾਹੀਦਾ ਔਰ ਸਾਡੇ ਵਿੱਚ ਅਨੁਸ਼ਾਸਨ ਹੋਣਾ ਚਾਹੀਦਾ। ਇਹ ਦੋ ਚੀਜ਼ਾਂ ਹੋਣਗੀਆਂ ਤਾਂ ਹੌਸਲਾ ਵੀ ਹੋਏਗਾ ਤੇ ਅਸੀਂ ਆਪਣੇ ਜੀਵਨ ਦੇ ਜਿਹੜੇ ਹੈ ਅਗਲੇ ਲਕਸ਼ ਹੈ ਵਧੀਆ ਉਹਨਾਂ ਨੂੰ ਪ੍ਰਾਪਤ ਕਰਨ ਚ ਕਾਮਯਾਬ ਇਨਸਾਨ ਬਣਾਂਗੇ। ਮਗਰ ਪਰਮਿੰਦਰ ਜੀ ਨੂੰ ਮੇਰਾ ਨੰਬਰ ਫੇਰ ਇੱਕ ਵਾਰ ਦੇ ਦਿਓ। ਬਿਲਕੁਲ ਜੀ, ਬਿਲਕੁਲ ਜੀ, ਮੈਂ ਗੱਲ ਕਰਵਾਉਂਗਾ ਜੀ ਨਾਲ ਨਾਲ ਤੁਹਾਡੇ ਜਾਣਗੇ ਮੇਰੇ ਨਾਲ। ਹਾਂਜੀ, ਇਹਦੀ ਗੱਲ ਫੇਰ ਕਿਸੇ ਵੇਲੇ ਕਰ ਸਕਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਰੇਡੀਓ ਚੰਨ ਪਰਦੇਸੀ ਦੇ ਨਾਲ ਸਾਂਝ ਪਾਈ ਜੀ। ਥੈਂਕ ਯੂ ਗੁਰਜੀਤ ਜੀ। ਬਿਲਕੁਲ ਜੀ, ਇਹ ਸੀ ਸਾਡੇ ਫਰਜ਼, ਪਰ ਕਿਤੇ ਆਪਣੇ ਫਰਜ਼ਾਂ ਨੂੰ ਨਿਭਾਉਂਦੇ ਹੋਏ ਅਸੀਂ ਉਹੀ ਚੱਕਰ ਵਿਊ ਦੇ ਵਿੱਚ ਨਾ ਪੈ ਜਾਈਏ ਵੀ ਸਾਡਾ ਘਰ ਵੱਡਾ ਹੋਵੇ, ਸਾਡੀ ਕੋਠੀ ਵੱਡੀ ਹੋਵੇ, ਸਾਡੇ ਕੋਲ ਕਾਰ ਵੱਡੀ ਹੋਵੇ, ਜਾਂ ਫਿਰ ਮੇਰਾ ਰੁਤਬਾ ਵੱਡਾ ਹੋਵੇ, ਪਰ ਕਿਤੇ ਨਾ ਕਿਤੇ ਅਸੀਂ ਅੱਜ ਦੀ ਜ਼ਿੰਦਗੀ ਦੇ ਵਿੱਚ ਸਟੇਟਸ ਸਿੰਬਲ ਬਣਾਉਣ ਵਾਸਤੇ ਸਿਰਫ ਇਹਨਾਂ ਚੀਜ਼ਾਂ ਨੂੰ ਵਰਤਦੇ ਹਾਂ, ਪਰ ਕਿਤੇ ਨਾ ਕਿਤੇ ਅੰਦਰ ਦਿਲ ਦੇ ਵਿੱਚ 1% ਕਿਤੇ ਨਾ ਕਿਤੇ ਹਰ ਇੱਕ ਇਨਸਾਨ ਦੇ ਅੰਦਰ ਉਹ ਦਿਲ ਜਿਹੜਾ ਹੁੰਦਾ ਉਹ ਹਾਮੀ ਭਰਦਾ ਵੀ ਇਸ ਦੁਨੀਆਂ ਤੋਂ ਸੀ ਜਾਂ ਇਸ ਗੱਲਾਂ ਬਾਤਾਂ ਤੋਂ ਕੀ ਲੈਣਾ, ਇਹ ਸਭ ਝੂਠੇ ਨੇ। ਇਸ ਕਰਕੇ ਆਪਣੀ ਜ਼ਿੰਦਗੀ ਦੇ ਹਰ ਇੱਕ ਫਰਜ਼ ਨੂੰ ਤੇ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਜ਼ਿੰਦਗੀ ਨੂੰ ਵਧੀਆ ਤੇ ਸੁਚੱਜੇ ਢੰਗ ਨਾਲ ਜਿਉਣ ਦਾ ਉਪਰਾਲਾ ਕਰਨਾ ਚਾਹੀਦਾ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਰੇਡੀਓ ਚੰਨ ਪਰਦੇਸੀ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਣਾ। ਤੇ ਜੇਕਰ ਕੋਈ ਵੀ ਪ੍ਰੋਗਰਾਮ ਦੇ ਵਿੱਚ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੇ ਹੋ ਤਾਂ ਗੱਲਬਾਤ ਕਰਨ ਵਾਸਤੇ ਨੇ ਜੀ ਸਰਵਨ ਟਿਵਾਣਾ ਜੀ, 219-670-4579, ਤੇ ਨਾਲ ਨਾਲ ਗੱਲਬਾਤ ਕਰ ਸਕਦੇ ਜੀ ਦਰਸ਼ਨ ਬਸਰਾਓ ਜੀ ਦੇ ਨਾਲ 815-557-5499 ਦੇ ਉੱਤੇ। ਹੁਣ ਸਾਨੂੰ ਸਮਾਂ ਇਜਾਜ਼ ਨਹੀਂ ਦਿੰਦਾ ਗਾ, ਜ਼ਿੰਦਗੀ ਜ਼ਿੰਦਾਬਾਦ ਜੀ, ਰੱਬ ਰਾਖਾ, ਜਾਂਦੇ ਜਾਂਦੇ ਤੁਹਾਡੇ ਸਾਰਿਆਂ ਵਾਸਤੇ ਇਹ ਇੱਕ ਗੀਤ।